ਹੈ ਜਾਂ ਕਰਨਗੇ ਇਹਦੇ ਅਕੋਰਡਿੰਗ ਟੂ ਸਟੈਟਸ ਚਾਂਸਸ ਹੈਗੇ ਨੇ? ਹਾਂਜੀ, ਤੇ ਐਂਗਜ਼ਾਇਟੀ ਇਜ਼ ਅ ਨਾਰਮਲ ਐਕਸਪੀਰੀਅੰਸ ਆਫ ਡੇ ਟੂ ਡੇ ਲਾਈਫ 'ਚ ਹੁੰਦਾ। ਐਕਚੁਅਲੀ ਕੋਈ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਹੋਏ, ਜਿਵੇਂ ਕੋਈ ਪ੍ਰੋਬਲਮ ਹੋ ਗਈ ਕੰਮ 'ਚ, ਜਾਂ ਕੋਈ ਇੰਟਰਵਿਊ ਜਾਣਾ ਤੁਸੀਂ ਨੈਕਸਟ ਡੇ, ਉਸ ਤੋਂ ਪਹਿਲਾਂ ਐਂਗਜ਼ਾਇਟੀ ਹੁੰਦੀ ਹੈ, ਕੋਈ ਐਗਜ਼ਾਮ ਦੇਣਾ ਹੁੰਦਾ। ਸੋ ਵੀ ਆਲ ਹੈਵ ਫੈਲਟ ਐਂਗਜ਼ਾਇਟੀ ਉਸ ਸਿਚੁਏਸ਼ਨ ਤੋਂ ਪਹਿਲਾਂ। ਔਰ ਕੋਈ ਇੰਪੋਰਟੈਂਟ ਡਿਸੀਜਨ ਲੈਣਾ ਹੁੰਦਾ ਲਾਈਫ ਵਿੱਚ, ਆਈ ਥਿੰਕ ਵੀ ਹੈਵ ਐਂਗਜ਼ਾਇਟੀ। ਬਟ ਅਸੀਂ ਉਹਨੂੰ ਐਕਚੁਅਲੀ ਕਲੀਨਿਕਲ ਕੰਡੀਸ਼ਨ ਤਾਂ ਮੰਨਦੇ ਹਾਂ ਜਦੋਂ ਉਹ ਸਾਡੀ ਲਾਈਫ ਨੂੰ ਇੰਟਰਫੇਅਰ ਕਰਨ ਲੱਗ ਪਵੇ। ਓਕੇ, ਅਤੇ ਵੈਸੇ ਐਂਗਜ਼ਾਇਟੀ ਦਾ ਆਈ ਥਿੰਕ ਜਿਹੜੀ ਐਂਗਜ਼ਾਇਟੀ ਡੈਫੀਨੇਸ਼ਨ ਹੁੰਦੀ ਹੈ ਕਿ it is a situation that makes you respond with fear and dread. Okay. Something bad is going to happen. Okay, so ਜਿਸ ਤਰ੍ਹਾਂ ਡਾਕਟਰ ਸਾਹਿਬ ਦੱਸ ਰਹੇ ਨੇ ਕਿ ਐਂਜ਼ਾਈਟੀ ਦੇ ਵਿੱਚ ਮੋਸਟਲੀ ਜਿਹੜਾ ਹੈਗਾ ਸਾਨੂੰ ਸੌਰੀ ਇੱਕ ਸੈਕਿੰਡ ਇੱਥੇ ਆਈ ਥਿੰਕ ਪੈਟੀਸ਼ਨ ਹੈ। This is mine. Okay, there it is. ਤੇ ਆਈ ਥਿੰਕ ਜਿਵੇਂ ਕਈ ਵਾਰੀ ਹੁੰਦਾ ਐਂਗਜ਼ਾਇਟੀ ਬੈਨੀਫੀਸ਼ੀਅਲ ਵੀ ਹੁੰਦੀ ਹੈ ਮੇਰੇ ਹਿਸਾਬ ਨਾਲ। ਅਗਰ ਤੁਸੀਂ ਐਕਚੁਅਲੀ ਐਂਗਜ਼ਾਇਟੀ ਹੁੰਦੀ ਹੈ, ਕਈ ਵਾਰੀ ਉਹਨੂੰ ਹੈਲਪ ਕਰਦੀ ਹੈ ਕਿ ਕੋਈ ਡੇਂਜਰ ਸਿਚੁਏਸ਼ਨ ਅਸੀਂ ਅਵੋਇਡ ਕਰ ਸਕਦੇ ਹਾਂ ਆਪਣੀ ਲਾਈਫ ਵਿੱਚ। ਅਤੇ ਆਪਣੀ ਸਾਡੀ ਜਿਹੜੀ ਫੋਕਸਿੰਗ ਹੁੰਦੀ ਹੈ ਉਹ ਕਾਫੀ ਇੰਟੈਂਸ ਹੋ ਜਾਂਦੀ ਹੈ, ਉਹਦੇ ਨਾਲ ਵੀ ਸਟੇ ਸੇਫ। ਓਕੇ, ਜਿਹੜੀ ਮਤਲਬ ਕਈ ਸਿਚੁਏਸ਼ਨ ਹੁੰਦੀਆਂ ਜਿਹੜੀਆਂ ਸਾਡੇ ਵਾਸਤੇ ਹਾਰਮਫੁਲ ਹੋ ਸਕਦੀਆਂ, ਅਤੇ ਉਹਦੇ ਵਾਸਤੇ ਐਕਚੁਅਲੀ ਐਂਗਜ਼ਾਇਟੀ ਕੈਨ ਬੀ ਬੈਨੀਫੀਸ਼ੀਅਲ। ਬਟ ਜਦੋਂ ਐਂਗਜ਼ਾਇਟੀ ਰੈਗੂਲਰ ਨਰਵਸਨੈਸ ਤੋਂ ਜ਼ਿਆਦਾ ਹੋ ਜਾਂਦੀ ਹੈ ਐਕਚੁਅਲੀ ਉਹਦੇ 'ਚ ਫਿਰ ਇੰਟਰਫੇਅਰੈਂਸ ਹੋ ਜਾਂਦੀ ਸਾਡੀ ਡੇ ਟੂ ਡੇ ਲਾਈਫ ਵਿੱਚ। ਵੀ ਕੈਨ ਓਵਰ ਰਿਐਕਟ ਜਦੋਂ ਸਾਨੂੰ ਕੋਈ ਟ੍ਰਿਗਰ ਹੁੰਦਾ, ਅਤੇ ਇੰਟੈਂਸ ਇਮੋਸ਼ਨਸ ਦੇ ਨਾਲ ਵੀ ਕੈਨ ਐਕਚੁਅਲੀ ਰਿਐਕਟ। ਅਤੇ ਕਈ ਵਾਰੀ ਹੁੰਦਾ ਕਿ ਸਾਡੀ ਆਪਣੀ ਰਿਸਪੌਂਸ ਜਿਹੜੀ ਹੁੰਦੀ ਹੈ ਕਿਸੇ ਸਿਚੁਏਸ਼ਨ 'ਚ, ਉਹ ਅਸੀਂ ਕੰਟਰੋਲ ਨਹੀਂ ਕਰ ਸਕਦੇ ਐਂਡ ਸੋ ਇਟ ਵਿਲ ਮੇਕ ਆਵਰ ਲਾਈਫ ਡਿਫਿਕਲਟ। ਇਟ ਵਿਲ ਬੀ ਵੈਰੀ ਹਾਰਡ ਕਿ ਡੇ ਟੂ ਡੇ ਲਾਈਫ ਨੂੰ ਤੁਸੀਂ ਕਿਵੇਂ ਡੀਲ ਕਰਨਾ ਐਕਚੁਅਲੀ ਜ਼ਿਆਦਾ ਇੰਟੈਂਸ ਅਗਰ ਐਂਗਜ਼ਾਇਟੀ ਹੁੰਦੀ ਹੈ। ਅਤੇ ਕਈ ਲੋਕ ਤਾਂ ਟੋਟਲੀ ਅਵੋਇਡ ਕਰਦੇ ਨੇ, ਦੇ ਵਿਲ ਨਾਟ ਗੋ ਆਊਟ ਇਨ ਦ ਪਬਲਿਕ, ਦੇ ਵਿਲ ਸਟੇ ਐਟ ਹੋਮ ਜਿੱਥੇ ਉਹ ਸੇਫ ਫੀਲ ਕਰਦੇ ਨੇ। ਓਕੇ, ਠੀਕ ਹੈ ਡਾਕਟਰ ਸਾਹਿਬ। ਸੋ ਮੈਂ ਜਸਟ 2 ਮਿੰਟ ਲੈ ਕੇ ਡਾਕਟਰ ਸਾਹਿਬ ਦੀ ਗੱਲ ਨੂੰ ਇੱਕ ਵਾਰੀ ਦੁਬਾਰਾ ਰਿਪੀਟ ਕਰਦੇ ਨੇ ਕਿ ਕੁਝ ਸਿਚੁਏਸ਼ਨਸ ਦੇ ਵਿੱਚ ਜਾਂ ਮੋਸਟਲੀ ਐਂਗਜ਼ਾਇਟੀ ਤੇ ਸਾਡੇ ਜੀਵਨ 'ਚ ਫਾਇਦੇ ਵੀ ਹੈਗੇ ਨੇ, ਜਿਵੇਂ ਅਸੀਂ ਐਗਜ਼ਾਮ ਲਈ ਤਿਆਰੀ ਕਰਨੀ ਹੈ ਜਾਂ ਕਿਸੇ ਕੋਈ ਅਸੀਂ ਵੱਡਾ ਡਿਸੀਜਨ ਲੈਣਾ, ਤਾਂ ਡੈਫੀਨੇਟਲੀ ਥੋੜ੍ਹੀ ਆਪਣੇ ਅੰਦਰ ਹਲਚਲ ਤਾਂ ਹੁੰਦੀ ਹੈ ਵੀ ਅਸੀਂ ਸਹੀ ਡਿਸੀਜਨ ਲੈ ਰਹੇ ਹਾਂ, ਵੱਡਾ ਡਿਸੀਜਨ ਲੈ ਰਹੇ ਹਾਂ। ਸੋ ਬਹੁਤ ਸਾਰੇ ਜਿਹੜੇ ਰੈਗੂਲਰ ਸਿਚੁਏਸ਼ਨਸ ਹੈਗੀਆਂ ਜਿਨ੍ਹਾਂ ਦੇ ਵਿੱਚ ਅਸੀਂ ਕੋਈ ਵੱਡਾ ਡਿਸੀਜਨ ਲੈਣਾ ਹੁੰਦਾ, ਅਤੇ ਇਹ ਜਿਹੜੀ ਸਾਡੀ ਐਂਗਜ਼ਾਇਟੀ ਹੈਗੀ ਸਾਡੇ ਲਈ ਹੈਲਪਫੁਲ ਹੁੰਦੀ ਹੈ, ਕਿਉਂਕਿ ਸਾਨੂੰ ਉਹ ਥੋੜ੍ਹਾ ਜਿਹਾ ਮੇਕ ਸ਼ੋਰ ਕਰਦੀ ਹੈ ਕਿ ਅਸੀਂ ਸੋਚ ਸਮਝ ਕੇ ਠਹਿਰਾਵ ਦੇ ਨਾਲ ਅਸੀਂ ਆਪਣੇ ਜੀਵਨ ਦੇ ਫੈਸਲੇ ਲਈਏ। ਪਰ ਜਿਸ ਪੁਆਇੰਟ 'ਤੇ ਜਾ ਕੇ ਇਹ ਸਾਡੀ ਲਾਈਫ ਦੀ ਨੋਰਮਲਸੀ ਦੇ ਵਿੱਚ ਇੰਟਰਫੇਅਰ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਹਦੇ ਕਰਕੇ ਕਿ ਅਸੀਂ ਇੱਕ ਸਿੰਪਲ ਡਿਸੀਜਨ ਵੀ ਲੈਣੇ ਸਾਨੂੰ ਜ਼ਿਆਦਾ ਔਖੇ ਲੱਗਦੇ ਨੇ ਜਾਂ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ, ਤਾਂ ਉਸ ਕੇਸ ਦੇ ਵਿੱਚ ਉਹ ਜਿਹੜਾ ਹੈਗਾ ਇਟ ਗੋਜ਼ ਟੂ ਅ ਲੈਵਲ ਜਿੱਥੇ ਉਹਨੂੰ ਅਟੈਂਸ਼ਨ ਦੀ ਲੋੜ ਹੈ। ਸੋ ਮਤਲਬ ਬਾਈ ਇਟ ਸੈਲਫ ਇਟ ਇਜ਼ ਟਰਾਈਂਗ ਟੂ ਹੈਲਪ ਅਸ। ਪਰ ਹਾਂ, ਕਈ ਵਾਰੀ ਜ਼ਰੂਰਤ ਤੋਂ ਜ਼ਿਆਦਾ ਜੇ ਹੋ ਜਾਏ ਸਾਡਾ ਫਿਕਰ, ਤਾਂ ਫਿਰ it's good ਕਿ ਅਸੀਂ ਉੱਥੇ ਪ੍ਰੋਫੈਸ਼ਨਲ ਹੈਲਪ ਲਈਏ। ਹਾਂਜੀ, ਸੋ ਸੌਰੀ, ਸੋ ਇਹਦੇ ਹਿਸਾਬ ਨਾਲ ਕਿ ਐਂਗਜ਼ਾਇਟੀ ਇਜ਼ ਅ ਨਾਰਮਲ ਥਿੰਗ, ਕਿਉਂਕਿ ਅਸੀਂ ਸਾਰੇ ਫੀਲ ਕਰਦੇ ਹਾਂ ਐਟ ਸਮ ਪੁਆਇੰਟ ਵੀ ਆਲ, ਸਾਨੂੰ ਸਾਰਿਆਂ ਨੂੰ ਕਈ ਚੀਜ਼ਾਂ ਦੀ ਵੱਡੇ ਡਿਸੀਜਨ ਲਈ ਚਿੰਤਾ ਕਰਨ ਦੀ ਲੋੜ ਹੈ। ਅਤੇ ਸਿਰਫ ਇਹੀ ਹੈਗਾ ਕਿ ਸੋ ਜਿਸ ਤਰ੍ਹਾਂ ਇਹਦੇ ਕੋਈ ਫਿਜ਼ੀਕਲ ਸਿੰਪਟਮਸ ਕੀ ਹੁੰਦੇ ਨੇ ਡਾਕਟਰ ਸਾਹਿਬ ਜਿਹਦੇ 'ਚ ਕਿ ਅਸੀਂ ਕਹਿ ਸਕੀਏ ਕਿ ਸ਼ਾਇਦ ਮੈਨੂੰ ਐਂਗਜ਼ਾਇਟੀ ਹੈ, ਜਾਂ we can figure out ਕਿ maybe there could be someone could be ਕਿ ਉਹਨਾਂ ਨੂੰ ਐਂਗਜ਼ਾਇਟੀ ਦੇ ਸਿੰਪਟਮਸ ਹੈਗੇ ਨੇ? ਤੇ ਐਂਗਜ਼ਾਇਟੀ ਦੇ ਜਿਹੜੇ ਸਿੰਪਟਮਸ ਹੋਣਗੇ ਉਹ ਡਿਪੈਂਡ ਕਰਦੇ ਕਿ ਕਿਹੜੀ ਟਾਈਪ ਆਫ ਐਂਗਜ਼ਾਇਟੀ ਪ੍ਰੋਬਲਮ ਵੀ ਆਰ ਡੀਲਿੰਗ ਵਿਦ। ਬਟ ਮੋਸਟਲੀ ਐਕਚੁਅਲੀ ਅਸੀਂ ਦੇਖਿਆ ਗਿਆ ਕਿ ਐਂਗਜ਼ਾਇਟੀ ਕਰਕੇ we have sometimes we have difficulty breathing. ਓਕੇ ਜੀ। ਕਈ ਵਾਰੀ ਹੁੰਦਾ ਚੈਸਟ ਪੇਨ ਹੋ ਸਕਦਾ, ਜਿਵੇਂ
the person can feel कि मैंने heart attack हो रहा है, so many patients will end up in emergency room, okay, especially जब panic attack होता, okay, so they'll end up in hospital, और फिर वो test करा के they'll find out कि everything is okay with the heart, it's probably caused by anxiety. कोई चीज anxious, हाँ जी, okay, shakiness, trembling hands, कई बार होता actually, flutters in your stomach, you feel restlessness, ਤੇ ਬਾਕੀ palpitation ਜਿਵੇਂ heart rate ज़्यादा हो जाती है, बहुत तेज़ होती है, so you feel that something is not right with me. So those are common symptoms actually with any kind of anxiety disorder. ठीक है, so जिस तरह डॉक्टर ਸਾਹਿਬ ਨੇ ਕਿਹਾ ਹੈ ਕਿ ਜਦ ਐਂਜ਼ਾਈਟੀ ਹੁੰਦੀ ਹੈ ਤਾਂ ਡੈਫੀਨਿਟਲੀ ਸਾਡੇ ਜਿਹੜਾ ਹਾਰਟ ਦੀ ਜਿਹੜੀ ਹੈਗੀ ਹੈ ਰੇਟ ਉਹ ਤੇਜ਼ ਹੋ ਸਕਦਾ ਹੈ, ਸੋ ਕਈ ਵਾਰੀ ਲੋਕਾਂ ਨੂੰ ਇਦਾਂ ਵੀ ਲੱਗ ਸਕਦਾ ਕਿ ਸ਼ਾਇਦ ਕਿਤੇ ਮੈਨੂੰ ਕੋਈ ਹਾਰਟ ਅਟੈਕ ਜਾਂ ਇਦਾਂ ਦੀ ਕੋਈ ਪ੍ਰੋਬਲਮ ਨਾ ਹੋ ਰਹੀ ਹੋਵੇ, ਬਟ ਇਟ ਕੁਡ ਸਮ ਟਾਈਮ ਬੀ ਐਂਜ਼ਾਈਟੀ ਕਰਕੇ ਵੀ ਆਪਾਂ ਨੂੰ ਇਦਾਂ ਦੀ ਫੀਲਿੰਗ ਆ ਸਕਦੀ ਹੈ। ਤੇ ਦੂਸਰਾ ਸਵੈਟਿੰਗ ਤੁਸੀਂ ਕਹਿ ਰਹੇ ਹੋ ਕਿ sweating the palms and other parts of the body, ਹਾਂਜੀ ਆਪਣੇ ਹੱਥਾਂ ਪੈਰਾਂ ਜਿਵੇਂ ਪਸੀਨਾ ਆਉਂਦਾ ਉਦਾਂ ਦੀ ਫੀਲਿੰਗ ਆ ਸਕਦੀ ਹੈ, ਐਂਡ ਤੁਸੀਂ ਉਸ ਤੋਂ ਇਲਾਵਾ ਆਈ ਥਿੰਕ chest pain sometimes, shortness of breath, ਹਾਂਜੀ ਜਿਵੇਂ difficulty breathing ਹੋ, I think ਸਾਹ ਨਹੀਂ ਪੂਰਾ ਆਉਂਦਾ ਹੈ, ਸਾਹ ਦੇ ਹਾਂਜੀ ਸਾਹ ਲੈਣ 'ਚ ਤਕਲੀਫ ਹੋ ਸਕਦੀ ਹੈ, ਤੇ ਚੈਸਟ ਦੇ ਵਿੱਚ ਪੇਨ, ਛਾਤੀ 'ਚ ਪੇਨ, ਇਹ ਵੀ ਇਹਦੇ ਸਿੰਪਟਮਸ ਹੋ ਸਕਦੇ ਨੇ। ਠੀਕ ਹੈ ਜੀ, ਸੋ ਡਾਕਟਰ ਸਾਹਿਬ ਇਹਦੇ ਜਿਹੜੇ ਐਂਜ਼ਾਈਟੀ ਹੈਗੀ ਹੈ ਕੌਣ ਇਹਦੇ ਨਾਲ ਇਹਦੇ ਰਿਸਕ ਕਿਹਨੂੰ ਹੈਗੇ ਨੇ? ਹਾਂਜੀ, ਤੇ ਐਂਜ਼ਾਈਟੀ ਕਿਸੇ ਨੂੰ ਵੀ ਹੋ ਸਕਦੀ ਹੈ। ਆਈ ਥਿੰਕ ਜਨਰਲੀ ਦੇਖਿਆ ਗਿਆ ਕਿ ਇਹਦੇ ਇੱਕ ਤੇ ਜੈਨੇਟਿਕ ਫੈਕਟਰ ਹੁੰਦੇ ਨੇ, ਜਿਵੇਂ ਅਸੀਂ ਹੈਰੀਡਿਟਰੀ ਜਿਹਨੂੰ ਕਹਿੰਦੇ ਅਸੀਂ ਕਿ ਆਈ ਥਿੰਕ ਦੇयर इज ਅ ਫੈਮਿਲੀ ਹਿਸਟਰੀ ਹੋਏ ਕਿਸੇ ਦੀ ਫੈਮਿਲੀ ਤੇ ਆਈ ਥਿੰਕ ਜ਼ਿਆਦਾ ਚਾਂਸ ਹੁੰਦਾ ਤੁਹਾਨੂੰ ਐਂਜ਼ਾਈਟੀ ਹੋ ਸਕਦੀ ਹੈ। ਬਾਕੀ ਕੁਝ ਹੁੰਦੇ এনवायरमेंटल ਫੈਕਟਰਸ। ਅੱਛਾ ਜੀ, ਸੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜੇ ਪਰਿਵਾਰ ਦੇ ਵਿੱਚ ਐਂਜ਼ਾਈਟੀ ਦੀ ਇੱਕ ਉਹ ਹੈਗੀ ਹੈ ਕਿ ਲੈਟਸ ਸੇ ਹੋਰ ਜਣਿਆਂ ਨੂੰ ਵੀ ਘਰ ਦੇ ਵਿੱਚ ਹੈਗੀ ਹੈ, ਤੇ ਚਾਂਸਸ ਹੋ ਸਕਦੇ ਨੇ ਐਂਜ਼ਾਈਟੀ ਹੋਣ ਦੇ। ਹਾਂਜੀ, ਤੇ ਬਾਕੀ ਜਨਰਲੀ ਜਿਹੜੇ ਲੋਕੀ ਉਹਨਾਂ ਦੀ ਪਰਸਨੈਲਿਟੀ ਟ੍ਰੇਟ ਜਿਹੜੀਆਂ ਹੁੰਦੀਆਂ ਨੇ ਕਿ ਜੇ ਵੈਰੀ ਸ਼ਾਈ ਔਰ they are behaviorally inhibited, like they are, I think, well, maybe introvert or not necessarily introvert, maybe inhibited behaviorally, ਉਹ ਲੋਕ ਜ਼ਿਆਦਾ ਐਕਚੁਅਲੀ ਚਾਂਸ ਹੁੰਦਾ ਉਹਨਾਂ ਨੂੰ। ਔਰ ਸਮ ਪੀਪਲ ਜਿਹੜੇ ਅਨਕੰਫਰਟੇਬਲ ਹੁੰਦੇ ਨੇ ਇਨ ਅਨਫੈਮਿਲੀਅਰ ਸਿਚੁਏਸ਼ਨ, ਜਿਵੇਂ ਨਵੀਂ ਸਿਚੁਏਸ਼ਨ ਗਏ ਉੱਥੇ ਅਨਕੰਫਰਟੇਬਲ ਹੁੰਦੇ ਨੇ, ਉਹ ਅਵੋਇਡ ਕਰਦੇ ਨੇ, ਜਾਂ ਉੱਥੇ ਉਹਨਾਂ ਨੂੰ ਐਕਚੁਅਲੀ ਫੀਲਿੰਗ ਹੁੰਦੀ ਹੈ ਕਿ ਮੈਂ ਠੀਕ ਨਹੀਂ ਫੀਲ ਕਰ ਰਿਹਾ, ਸੋ ਦੋਜ਼ ਆਰ ਪੀਪਲ ਹੂ ਆਰ ਮੋਰ ਲਾਈਕਲੀ ਟੂ ਡਿਵੈਲਪ ਐਂਜ਼ਾਈਟੀ। ਕਈ ਵਾਰ ਹੁੰਦਾ ਸਟ੍ਰੈਸਫੁਲ ਜਾਂ ਟਰੋਮੈਟਿਕ ਸਿਚੁਏਸ਼ਨ ਜਿਹੜੀਆਂ ਚਾਈਲਡਹੁੱਡ 'ਚ ਹੋਈਆਂ ਹੁੰਦੀਆਂ ਜਾਂ ਔਰ ਐਡਲਟ ਲਾਈਫ 'ਚ, ਤੇ ਉਹਦੇ ਨਾਲ ਵੀ ਐਂਜ਼ਾਈਟੀ ਹੋ ਸਕਦੀ ਹੈ। ਸੋ ਇਹਨੂੰ ਤੁਸੀਂ ਲਾਈਕ ਟਰਾਮਾ ਦੇ ਨਾਲ ਐਗਜ਼ੈਕਟਲੀ ਟਰਾਮਾ ਕੈਨ ਕਾਜ਼। ਹਾਂ, ਜੇ ਕਿਸੇ ਨੂੰ ਲੈਟਸ ਸੇ ਬਚਪਨ 'ਚ ਛੋਟੇ ਹੁੰਦੇ ਕੋਈ ਟਰਾਮਾ ਹੋਇਆ ਤਾਂ ਉਹਦੇ ਨਾਲ ਵੀ ਐਂਜ਼ਾਈਟੀ ਦੀਆਂ ਸਿਚੁਏਸ਼ਨਸ ਹੋ ਸਕਦੀਆਂ ਨੇ। ਤੇ ਦੂਸਰਾ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕਈ ਵਾਰੀ ਅਸੀਂ ਫੀਲ ਨਹੀਂ ਕਰਦੇ ਕਿ ਕੋਈ ਅਨਫੈਮਿਲੀਅਰ ਸਿਚੁਏਸ਼ਨ ਹੈ, ਕੋਈ ਨਵੀਂ ਜਗ੍ਹਾ ਤੇ ਜਾਣਾ, ਨਵੇਂ ਲੋਕਾਂ ਨੂੰ ਮਿਲਣਾ, ਉਹਦੇ 'ਚ ਅਸੀਂ ਓਪਨਨੈਸ ਨਹੀਂ ਫੀਲ ਕਰਦੇ, ਤਾਂ ਉੱਥੇ ਵੀ ਸਾਨੂੰ ਇੱਕ ਐਂਜ਼ਾਈਟੀ ਹੋ ਸਕਦੀ ਕਿ ਵੀ ਮੈਂ ਆਪਣੀ ਕੰਫਰਟ ਜਾਂ ਆਪਣੇ ਕੰਟਰੋਲਡ এনवायरमेंट ਨੂੰ ਛੱਡ ਕੇ ਇਹਦੇ ਵਿੱਚੋਂ ਬਾਹਰ ਕਿਉਂ ਨਿਕਲਾਂ, ਹੈ ਨਾ। ਬਾਕੀ ਕਈ ਫਿਜ਼ੀਕਲ ਮੈਡੀਕਲ ਕੰਡੀਸ਼ਨ ਵੀ ਹੋ ਸਕਦੀਆਂ, ਜਿਵੇਂ ਥਾਇਰੋਇਡ ਪ੍ਰੋਬਲਮ, ਅਗਰ ਐਕਚੁਅਲੀ ਓਵਰ ਐਕਟਿਵ ਥਾਇਰੋਇਡ ਗਲੈਂਡ ਹੋਏ ਉਹਦੇ ਨਾਲ ਐਂਜ਼ਾਈਟੀ ਜਾਂ ਪੈਨਿਕ ਹੋ ਸਕਦਾ। ਠੀਕ ਹੈ, ਤੇ ਅੰਡਰ ਐਕਟਿਵ ਜਿਹੜਾ ਹੁੰਦਾ ਉਹ ਡਿਪਰੈਸ਼ਨ ਕਰਦਾ, ਤੇ ਓਵਰ ਐਕਟਿਵ ਕੈਨ ਕਾਜ਼ ਐਂਜ਼ਾਈਟੀ ਔਰ ਪੈਨਿਕ। ਠੀਕ ਹੈ, ਹਾਰਟ ਅਰਿਥਮੀਆਸ ਲਾਈਕ ਨਾਰਮਲ ਵੀ ਹੈਵ ਹਾਰਟ ਦੀ ਨਾਰਮਲ ਰਿਦਮ ਹੁੰਦੀ ਹੈ ਐਕਚੁਅਲੀ, ਯੂ ਫੋਲੋ ਲਾਈਕ 72 ਬੀਟਸ ਪਰ ਮਿੰਟ or ਜੋ ਵੀ ਹੈਗਾ, ਤੇ ਕਈ ਵਾਰੀ ਹੁੰਦੀ ਐਕਚੁਅਲੀ ਕਾਫੀ ਜ਼ਿਆਦਾ ਹੋ ਜਾਂਦਾ ਹਾਰਟ, ਤੇ ਬਾਕੀ ਜਿਹੜੀ ਰੈਗੂਲਰ ਨਹੀਂ ਹੁੰਦੀ ਹਾਰਟ ਬੀਟ, ਉਹਨੂੰ ਅਸੀਂ ਕਹਿੰਦੇ ਹਾਰਟ ਅਰਿਥਮੀਆਸ। ਠੀਕ ਹੈ, ਸੋ ਦੈਟ ਕੈਨ ਆਲਸੋ ਕਾਜ਼ ਐਂਜ਼ਾਈਟੀ। ਤੇ ਕਈ ਵਾਰੀ ਹੁੰਦੀ ਹੈ ਕਿ ਹਾਰਮੋਨਲ ਚੇਂਜਸ ਇਨ ਵਿਮਨ ਐਕਚੁਅਲੀ ਸਰਟਨ ਟਾਈਮਸ ਆਫ ਦ ਮੰਥ ਐਕਚੁਅਲੀ, ਜਿਹੜੇ ਐਸਟ੍ਰੋਜਨ ਜਾਂ ਪ੍ਰੋਜੈਸਟਰੋਨ ਜਿਹੜੇ ਫੀਮੇਲ ਹਾਰਮੋਨਸ ਹੈਗੇ ਨੇ, ਉਹਨਾਂ ਦੀ ਫਲਕਚੁਏਸ਼ਨ ਦੇ ਨਾਲ ਵੀ ਐਂਜ਼ਾਈਟੀ ਹੋ ਸਕਦੀ ਹੈ। ਠੀਕ ਹੈ ਜੀ, ਤੇ ਉਹਨਾਂ ਨੇ ਦੇਖਿਆ ਕਿ ਟੈਸਟੋਸਟੇਰੋਨ ਜਿਹੜਾ ਮੋਸਟਲੀ ਦੀ ਅਮਾਊਂਟ ਇਜ਼ ਮੋਰ ਇਨ ਮੇਲਸ, ਉਹ ਐਕਚੁਅਲੀ ਈਜ਼ਿਸ ਦੀ ਐਂਜ਼ਾਈਟੀ, ਉਹਨੂੰ ਪ੍ਰੀਵੈਂਟ ਕਰਦਾ ਥੋੜ੍ਹਾ ਜਿਹਾ, whereas ਫੀਮੇਲ ਹਾਰਮੋਨਸ ਦੀ ਫਲਕਚੁਏਸ਼ਨ ਜਿਹੜੀ ਹੁੰਦੀ ਹੈ ਡਿਊਰਿੰਗ ਦ ਮੰਥ, ਦੈਟ ਕੈਨ ਇੰਡਿਊਸ ਐਂਜ਼ਾਈਟੀ। ਸੋ ਇਹਦਾ ਮਤਲਬ ਜਿਹੜੀਆਂ ਔਮਨ ਨੇ ਉਹ ਦੇ ਆਰ ਮੋਰ ਪ੍ਰੋਨ ਟੂ ਐਂਜ਼ਾਈਟੀ ਡਿਸਆਰਡਰਸ।
ਓਕੇ ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਜਿਹੜੇ ਫੀਮੇਲ ਹਾਰਮੋਨਸ ਹੁੰਦੇ ਨੇ ਜਿਹੜਾ ਟੈਸਟੋਸਟੈਰੋਨ ਤੁਸੀਂ ਕਹਿ ਰਹੇ ਹੋ ਹਾਰਮੋਨ ਟੈਸਟੋਸਟੈਰੋਨ ਹਾਂਜੀ ਦੈਟਸ ਫਾਈਨ ਤੇ ਜਿਹੜੇ ਐਸਟ੍ਰੋਜਨ ਔਰ ਪ੍ਰੋਜੈਸਟਰੋਨ ਜਿਹੜੇ ਹੁੰਦੇ ਨੇ ਦੇ ਆਰ ਦ ਫੀਮੇਲ ਹਾਰਮੋਨਸ ਤੇ ਉਹ ਫਲਕਚੁਏਟ ਕਰਦੇ ਨੇ ਡਿਊਰਿੰਗ ਦ ਮੰਥ ਦੈਟਸ ਵਾਈ ਦ ਪੀਰੀਅਡਸ ਹੈਪਨ ਮੰਥਲੀ ਪੀਰੀਅਡਸ ਠੀਕ ਹੈ ਤੇ ਉਹਦੇ ਨਾਲ ਵੀ ਐਕਚੁਅਲੀ ਐਂਜ਼ਾਈਟੀ ਹੋ ਜਾਂਦੀ ਬਿਕਾਜ਼ ਆਫ ਫਲਕਚੁਏਸ਼ਨਸ ਓਕੇ ਸੋ ਇਹਦੇ ਵਿੱਚ ਮੈਂ ਥੋੜਾ ਜਿਹਾ ਦੁਬਾਰਾ ਸ਼ੇਅਰ ਕਰ ਦਿੰਨੇ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਕੁਝ ਫਿਜ਼ੀਕਲ ਰੀਜ਼ਨਸ ਵੀ ਹੈਗੇ ਨੇ ਜਿਨ੍ਹਾਂ ਕਰਕੇ ਸਾਨੂੰ ਐਂਜ਼ਾਈਟੀ ਹੋ ਸਕਦੀ ਹੈ ਐਂਡ ਉਹਦੇ ਵਿੱਚ ਇੱਕ ਤਾਂ ਜਿਵੇਂ ਇਹਨਾਂ ਨੇ ਹਾਰਮੋਨਸ ਕਿਹਾ ਸਪੈਸ਼ਲੀ ਫੀਮੇਲਸ ਐਜ਼ ਵੀ ਗੋ ਥਰੂ ਜਿਹੜਾ ਸਾਡਾ ਪੀਰੀਅਡਸ ਦਾ ਸਾਈਕਲ ਹੈਗਾ ਉਹ ਉਹਦੇ 'ਚ ਹੋ ਸਕਦੇ ਨੇ ਉਸ ਤੋਂ ਇਲਾਵਾ ਜੇ ਥਾਇਰੋਇਡ ਦੀ ਪ੍ਰੋਬਲਮ ਹੈਗੀ ਹੈ ਤਾਂ ਉਹਦੇ ਨਾਲ ਵੀ ਐਂਜ਼ਾਈਟੀ ਦੇ ਇਸ਼ੂਜ਼ ਹੋ ਸਕਦੇ ਨੇ ਤੇ ਥਰਡ ਹੈਗਾ ਕਿ ਹਾਰਟ ਰਿਦਮੀਆਸ ਜਿਹਦੇ ਵਿੱਚ ਕਿ ਜਿਹੜੀ ਸਾਡੀ ਹਾਰਟ ਬੀਟ ਹੈਗੀ ਆ ਉਹ ਨਾਰਮਲ ਤੋਂ ਚੇਂਜ ਹੋ ਸਕਦੀ ਹੈ ਫਾਸਟਰ ਹੋ ਸਕਦੀ ਹੈ ਐਂਡ ਉਹਦੇ ਫਾਸਟਰ ਕਿ ਮੋਸਟਲੀ ਫਾਸਟਰ ਤੇ ਉਹਦੇ ਨਾਲ ਵੀ ਸਾਨੂੰ ਜਿਹੜਾ ਹੈਗਾ ਐਂਜ਼ਾਈਟੀ ਫੀਲ ਹੋ ਸਕਦੀ ਹੈ ਸੋ ਡਾਕਟਰ ਸਾਹਿਬ ਆਈ ਨੋ ਤੁਸੀਂ ਐਂਜ਼ਾਈਟੀ ਦੇ ਕਈ ਡਿਫਰੈਂਟ ਫਾਰਮਸ ਹੈਗੇ ਨੇ ਸੋ ਥੋੜਾ ਜਿਹਾ ਅਸੀਂ ਹੁਣ ਗੱਲਬਾਤ ਕਰਦੇ ਹਾਂ ਡਿਫਰੈਂਟ ਡਿਸਆਰਡਰਸ ਜਿਹੜੇ ਐਂਜ਼ਾਈਟੀ ਤੋਂ ਰਿਲੇਟਡ ਨੇ ਹਾਂਜੀ ਤੇ ਐਂਜ਼ਾਈਟੀ ਡਿਸਆਰਡਰਸ ਕਾਫੀ ਕਾਮਨ ਨੇ ਔਰ ਕਾਫੀ ਡਿਫਰੈਂਟ ਟਾਈਪਸ ਦੇ ਹੁੰਦੇ ਨੇ ਕਾਮਨੈਸਟ ਹੈਗਾ ਐਕਚੁਅਲੀ ਜਨਰਲਾਈਜ਼ਡ ਐਂਜ਼ਾਈਟੀ ਡਿਸਆਰਡਰ ਠੀਕ ਹੈ ਜੀ ਜਿਹੜਾ ਸਾਡੀ ਆਪਣੀ ਡਾਇਗਨੋਸਟਿਕ ਔਰ ਸਟੈਟਿਸਟੀਕਲ ਮੈਨੂਅਲ ਹੈਗਾ ਉਹਦੇ ਵਿੱਚ ਮੈਂਸ਼ਨ ਕਰਦੇ ਰਾਦਰ ਦੈਨ ਜਸਟ ਸੇਇੰਗ ਐਂਜ਼ਾਈਟੀ ਐਜ਼ ਅ ਸਿੰਪਟਮ ਜਨਰਲਾਈਜ਼ਡ ਐਂਜ਼ਾਈਟੀ ਡਿਸਆਰਡਰ ਇੱਕ ਕਲੀਨਿਕਲ ਕੰਡੀਸ਼ਨ ਹੈਗੀ ਆ ਠੀਕ ਹੈ ਜੀ ਓਕੇ ਦੈਟਸ ਦ ਕਾਮਨੈਸਟ ਇੱਕ ਹੈਗਾ ਪੈਨਿਕ ਡਿਸਆਰਡਰ ਓਕੇ ਜਿਹਦੇ ਵਿੱਚ ਮੋਸਟਲੀ ਦੇ ਵਿਲ ਐਕਸਪੀਰੀਅੰਸ ਪੈਨਿਕ ਅਟੈਕਸ ਠੀਕ ਹੈ ਜੀ ਥਰਡ ਹੈਗਾ ਫੋਬੀਆਸ okay any kind of phobia there will be different types of phobias ਠੀਕ ਹੈ ਜੀ the fourth ਹੈਗਾ separation anxiety okay when you are like mostly in children when separated from the parents or they they can have the anxiety post traumatic stress disorder after any kind of trauma which is significant trauma ਉਹਦੇ ਨਾਲ ਵੀ anxiety ਹੋ ਸਕਦੀ ਹੈ ਠੀਕ ਹੈ ਤੇ ਇੱਕ ਲਾਸਟ ਹੈਗਾ ਮੇਜਰ ਗਰੁੱਪ ਹੈਗਾ obsessive compulsive disorder which also comes under the anxiety disorders ਠੀਕ ਹੈ ਜੀ ਸੋ ਇਹਦੇ ਵਿੱਚ ਤੁਸੀਂ 6 ਤਰ੍ਹਾਂ ਦੇ ਮੋਸਟਲੀ ਜਿਹੜੇ ਟੌਪਿਕਸ ਤਾਂ ਆਪਾਂ ਤੁਸੀਂ ਦੱਸ ਰਹੇ ਹੋ ਕਿ ਜਨਰਲਾਈਜ਼ਡ ਐਂਜ਼ਾਈਟੀ ਡਿਸਆਰਡਰ ਕਿ ਥੋੜਾ ਜਿਹਾ ਡਾਕਟਰ ਸਾਹਿਬ ਜੇ ਤੁਸੀਂ ਇੱਕ ਮਿੰਟ ਇਹਨਾਂ ਨੂੰ ਅਸੀਂ ਥੋੜਾ ਜਿਹਾ ਐਲੈਬੋਰੇਟ ਕਰ ਦਈਏ ਤਾਂ ਕਿ ਵੀ ਗੈਟ ਥੋੜਾ ਜਿਹਾ ਹੋਰ ਕਲੀਅਰ ਹੋ ਜਾਏ ਵੀ ਜੇ ਬਾਈ ਚਾਂਸ ਕਿਸੇ ਨੂੰ ਐਂਜ਼ਾਈਟੀ ਹੈ ਤਾਂ ਕਿਹੜੀ ਕੈਟਾਗਰੀ ਦੇ ਵਿੱਚ ਫਾਲ ਕਰਦੇ ਨੇ ਹੈ ਨਾ ਤੇ ਜਨਰਲਾਈਜ਼ਡ ਐਂਜ਼ਾਈਟੀ ਡਿਸਆਰਡਰ ਜਿਹੜਾ ਹੁੰਦਾ ਉਹਦੇ ਵਿੱਚ ਐਕਸਟ੍ਰੀਮ ਔਰ ਅਨਰੀਅਲਿਸਟਿਕ ਵਰੀ ਹੁੰਦੀ ਆ ਠੀਕ ਹੈ ਜੀ and tension in the body actually and I mean there is no reason for this tension and worry actually like no rational reason okay I think the anxiety can be about health your work your school and your relationships those situations can cause it and ਕਿਵੇਂ ਹੁੰਦਾ ਕਿ topic change ਹੁੰਦਾ ਰਹਿੰਦਾ okay ਅਸੀਂ actually ਉਹਨਾਂ ਨੂੰ ਕਹਿੰਦੇ ਜਿਵੇਂ term use ਕਰਦੇ worry what like the person will worry about something or they'll find something to worry about okay ਤੇ ਅਗਰ ਇਹ ਨਹੀਂ ਹੈਗਾ ਤੇ something else they will worry about they have to because ਉਹਨਾਂ ਦੀ nature ਇਸ ਤਰ੍ਹਾਂ ਦੀ ਬਣ ਗਈ ਕਿ they have to worry about something so they actually will find things to worry about okay I've seen many patients they'll find something that will worry them and then that will spoil the day ਜੇ ਇੱਕ ਚੀਜ਼ ਰਿਜ਼ੋਲਵ ਹੋ ਗਈ ਉਹ ਕੁਝ ਨਵੀਂ ਚੀਜ਼ ਨੂੰ ਲੱਭ ਲੈ ਕੇ ਚਿੰਤਾ ਕਰਨਾ ਸੋ ਇੱਕ ਵਾਰੀ ਜਸਟ 2 ਮਿੰਟ ਲੈ ਕੇ ਅਸੀਂ ਨੂੰ ਦੁਬਾਰਾ ਰਿਪੀਟ ਕਰ ਲੈਂਦੇ ਹਾਂ ਸੋ ਜਿਹੜਾ ਜਨਰਲਾਈਜ਼ਡ ਐਂਜ਼ਾਈਟੀ ਡਿਸਆਰਡਰ ਹੈਗਾ ਇਹਦੇ ਵਿੱਚ ਜਿਹੜੇ ਹੈਗੇ ਜਿਹੜੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਹੋ ਜਾਂਦੀ ਹੈ ਉਹਨਾਂ ਨੂੰ ਇੱਕ ਚਿੰਤਾ ਕਰਨ ਦੀ ਆਦਤ ਬਣ ਜਾਂਦੀ ਹੈ ਕਹਿ ਲਓ ਕਿ ਜਿੱਥੇ ਕਿ ਲੋੜ ਵੀ ਨਹੀਂ ਹੈਗੀ ਉੱਥੇ ਵੀ ਚਿੰਤਾ ਕਰਨ ਦੀ ਇੱਕ ਨੇਚਰ ਬਣ ਜਾਣਾ ਇੱਕ ਹੈਬਿਟ ਬਣ ਜਾਣਾ ਕਹਿ ਸਕਦੇ ਹਾਂ ਉਹਨੂੰ ਅਸੀਂ ਤੇ ਇਹਦੇ ਵਿੱਚ ਇਹ ਜਿਹੜੀਆਂ ਚਿੰਤਾ ਦੇ ਜਿਹੜੇ ਰੀਜ਼ਨਸ ਨੇ ਹੈਲਥ ਤੋਂ ਰਿਲੇਟਡ ਹੋ ਸਕਦੇ ਨੇ ਕੰਮ ਤੋਂ ਰਿਲੇਟਡ ਹੋ ਸਕਦੇ ਨੇ ਸਕੂਲ ਤੋਂ ਰਿਲੇਸ਼ਨਸ਼ਿਪਸ ਤੋਂ ਰਿਲੇਟਡ ਹੋ ਸਕਦੇ ਨੇ ਆਈ ਥਿੰਕ ਇਵਨ ਮਨੀ ਤੋਂ ਰਿਲੇਟਡ ਹੋ ਸਕਦੇ ਨੇ ਰਾਈਟ ਫਾਈਨੈਂਸ਼ੀਅਲ ਵੀ ਆਪਾਂ ਦੇਖਦੇ ਹਾਂ ਸਪੈਸ਼ਲੀ ਅੱਜ ਕੱਲ ਜਿੱਦਾਂ ਮਾਰਕੀਟ ਜਾ ਰਹੀ ਹੈ ਇਟ ਕੈਨ ਐਕਚੁਅਲੀ ਮੇਕ ਯੂਰ ਹਾਰਟ go up and down ki even with the stock market se jidda lok invest ਕਰਦੇ ਹੈ ਨਾ so again and ਜਦ ਆਪਾਂ ਨੂੰ I guess ਉਹ ਨੇਚਰ ਬਣ ਜਾਂਦੀ ਹੈ ਤੇ ਜੇ ਇੱਕ ਏਰੀਆ ਤੁਸੀਂ ਠੀਕ ਕਰ ਵੀ ਲਿਆ ਤੁਸੀਂ ਉਸੇ ਚਿੰਤਾ ਨੂੰ ਕਿਸੇ ਹੋਰ ਏਰੀਆ ਆਫ ਲਾਈਫ ਦੇ ਵਿੱਚ ਲੱਭ ਲੋਗੇ ਹਾਂਜੀ ਉਹ ਜਿਹੜਾ ਹੈਗਾ ਉਹ because just that's because of that habit or nature exactly yeah ਠੀਕ ਹੈ ਜੀ ਤੇ ਉਹਦੇ ਚ ਐਕਚੁਅਲੀ ਰੈਸਟਲੈਸਨੈਸ ਦੀ ਫੀਲਿੰਗ ਹੁੰਦੀ ਹੈ
ਡਿਫਿਕਲਟੀ ਹੁੰਦੀ ਕਿਸੇ ਚੀਜ਼ ਨੂੰ ਕਨਸਨਟਰੇਟ ਕਰਨਾ ਜਾਂ ਫੋਕਸ ਕਰਨ 'ਚ ਪ੍ਰੋਬਲਮ ਹੁੰਦੀ ਹੈ ਐਂਡ ਸਲੀਪ ਪ੍ਰੋਬਲਮ ਹੋ ਸਕਦੀ ਹੈ ਐਕਚੁਅਲੀ ਬਿਕੋਜ਼ ਵਰੀ ਕਰਕੇ ਇਨਸੋਮਨੀਆ ਜਿਵੇਂ ਲੈਕ ਆਫ ਸਲੀਪ ਹੋ ਗਈ ਸੋ ਦੈਟਸ ਵੈਰੀ ਕਾਮਨਲੀ ਵੀ ਸੀ ਦੈਟ ਠੀਕ ਹੈ ਸੋ ਇਹ ਵਰੀ ਜਾਂ ਚਿੰਤਾ ਦੇ ਕਰਕੇ ਜਿਹੜੇ ਕੁਛ ਇਹਦੇ ਸਿੰਪਟਮਸ ਹੈਗੇ ਨੇ ਉਹ ਹੋ ਸਕਦਾ ਕਿ ਨੀਂਦ ਆਉਣ ਦੇ ਵਿੱਚ ਤਕਲੀਫ ਹੋਣਾ ਜਾਂ ਨੀਂਦ ਨਾ ਆਉਣਾ ਜਾਂ ਕਾਫੀ ਦੇਰ ਬਾਅਦ ਨੀਂਦ ਆਣੀ ਘੱਟ ਨੀਂਦ ਆਣੀ ਕਿਸੇ ਵੀ ਚੀਜ਼ ਤੇ ਫੋਕਸ ਜਾਂ ਕੰਸਨਟਰੇਟ ਕਰਨਾ ਕੋਈ ਉਹਦੇ ਵਿੱਚ ਮੁਸ਼ਕਲ ਆਣੀ ਤੇ ਉਸ ਤੋਂ ਇਲਾਵਾ ਰੈਸਟਲੈਸ ਜਾਂ ਥਕਾਵਟ ਕਹਿ ਲਓ ਜਾਂ ਉਸ ਤਰ੍ਹਾਂ ਦੇ ਸਿੰਪਟਮ ਜਿਹੜੇ ਹੈਗੇ ਅਸੀਂ ਮਹਿਸੂਸ ਕਰ ਸਕਦੇ ਹਾਂ ਠੀਕ ਹੈ ਜੀ ਹੁਣ ਨੈਕਸਟ ਆਈ ਥਿੰਕ ਤੁਸੀਂ ਪੈਨਿਕ ਡਿਸਆਰਡਰ ਬਾਰੇ ਕਰ ਰਹੇ ਸੀਗੇ ਹਾਂਜੀ ਸੋ ਪੈਨਿਕ ਡਿਸਆਰਡਰ ਐਕਚੁਅਲੀ ਉਹਦੇ ਵਿੱਚ ਐਕਚੁਅਲੀ ਮੋਸਟਲੀ ਹੁੰਦਾ ਪੈਨਿਕ ਅਟੈਕ ਅਸੀਂ ਦੇਖਦੇ ਹਾਂ ਕਿ ਸਰਟਨ ਨੰਬਰ ਆਫ ਪੈਨਿਕ ਅਟੈਕਸ ਪਰ ਵੀਕ ਔਰ ਪਰ ਮੰਥ ਯੂ ਸ਼ੁਡ ਹੈਵ ਟੂ ਬੀ ਲੇਬਲਡ ਐਜ਼ ਪੈਨਿਕ ਡਿਸਆਰਡਰ ਓਕੇ ਤੇ ਇਹਨੂੰ ਅਸੀਂ ਕਹਿੰਦੇ ਪੈਨਿਕ ਅਟੈਕ ਨੂੰ ਅਸੀਂ ਕਿਵੇਂ ਡਿਫਾਈਨ ਕਰਦੇ ਕਿ ਇੰਟੈਂਸ ਫੀਲਿੰਗ ਹੁੰਦੀ ਹੈ which is actually much stronger than the general anxiety. General anxiety is actually there, free floating ਹੈਗੀ ਹੈ, it's always there. But panic attack ਦਾ ਹੁੰਦਾ ਕਿ there is a starting point and there is an end point. Okay. Which is generally not more than half an hour. Okay. Majority of the time 5 to 10 minutes ਹੁੰਦਾ. Okay. Panic attack ਸ਼ੁਰੂ ਹੁੰਦਾ, then it goes up and then it comes down. Okay. So intense feeling ਹੁੰਦੀ ਹੈ. There is a feeling of terror sometimes. And it starts suddenly and unexpectedly, and it may or may not be caused by a trigger. कई बार होता है कि panic attacks spontaneously भी हो जाते हैं without any reason. Okay. You're sitting and relaxing and suddenly a panic attack will come on. या कोई होता कई बार कोई trigger होता कि कोई situation तुसी देखी ਜਿਹੜੀ ਤੁਹਾਨੂੰ डर लगता है, or sometimes panic attack can also resemble like a heart attack. Okay. Because it's such an intense feeling. And so I think then again we said that many patients will end up in emergency room and they will do all tests and they'll find ki the heart bilkul normal हैगा, and they will send them home with the Ativan या कोई गोली दे के कि जीप थले रखो and anxiety or panic attack will subside, they'll send them home. So very commonly I see that. Okay. And then they are referred to me by the family doctors, ਸੋ ਤਾਂ ਕਿ ਫਰਦਰ ਇਨਵੈਸਟੀਗੇਸ਼ਨ ਐਗਜ਼ੈਕਟਲੀ ਸੋ ਅਸੀਂ ਆਈ ਗੈਸ 2 ਮਿੰਟ ਲੈ ਕੇ ਮੈਂ ਇਹਨੂੰ ਦੁਬਾਰਾ ਇੱਕ ਵਾਰੀ ਰਿਪੀਟ ਕਰਦਾ ਕਿ ਜਿਹੜਾ ਪੈਨਿਕ ਅਟੈਕ ਹੈਗਾ ਉਹ ਜਨਰਲਾਈਜ਼ ਜਿਹੜਾ ਐਂਜ਼ਾਈਟੀ ਦੇ ਡਿਸਆਰਡਰ ਤੋਂ ਥੋੜਾ ਜਿਹਾ ਡਿਫਰੈਂਟ ਹੈਗਾ ਕਿਉਂਕਿ ਜਿਹੜਾ ਐਂਜ਼ਾਈਟੀ ਹੈ ਉਹ ਲਿੰਗਰ ਕਰਦਾ ਰਹਿੰਦਾ ਕਿ ਉਹ ਰਹਿੰਦਾ ਹੈ ਚਿੰਤਾ ਆਈ ਗਈ ਇਦਾਂ ਚੱਲੇਗਾ ਪਰ ਜਿਹੜੇ ਪੈਨਿਕ ਅਟੈਕ ਹੈਗਾ ਇਹ ਇੰਟੈਂਸ ਹੋਏਗਾ ਇਹ ਆਏਗਾ ਪੈਨਿਕ ਵਧੇਗਾ ਐਂਡ ਦੈਨ ਸੋ ਇਟ ਵਿਲ ਬੀ ਮੋਰ ਲਾਈਕ ਕਿ ਉੱਪਰ ਜਾਏਗੀ ਤੁਹਾਡੀ ਫੀਲਿੰਗ ਇੰਟੈਂਸ ਹੋਏਗੀ ਜੋ ਵੀ ਉਹਦੇ ਸਿੰਪਟਮਸ ਨੇ ਉਹ ਵਧਣਗੇ ਐਂਡ ਦੈਨ ਉਹ ਡਾਊਨ ਆ ਜਾਣਗੇ ਤੇ ਇਹਦਾ ਜਿਹੜਾ ਟਾਈਮ ਹੈਗਾ 5 ਮਿੰਟ ਤੋਂ ਲੈ ਕੇ ਅੱਧੇ ਘੰਟੇ ਤੱਕ ਹੋ ਸਕਦਾ ਹੈ ਤੇ ਬੜੀ ਵਾਰੀ ਇਦਾਂ ਵੀ ਲੱਗ ਸਕਦਾ ਹੈ ਕਿ ਸ਼ਾਇਦ ਕੋਈ ਹਾਰਟ ਅਟੈਕ ਵਰਗੀ ਫੀਲਿੰਗ ਆ ਸਕਦੀ ਹੈ ਐਂਡ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਬੜੀ ਵਾਰੀ ਜਦ ਪੇਸ਼ੈਂਟਸ ਐਮਰਜੈਂਸੀ ਜਾਂਦੇ ਨੇ ਚੈੱਕਅਪ ਲਈ ਜਾਂਦੇ ਨੇ ਤਾਂ ਦੈਨ ਦੇ ਵਿਲ ਫਾਈਂਡ ਆਊਟ ਕਿ ਹਾਰਟ ਠੀਕ ਹੈਗਾ ਇਟ ਇਜ਼ ਜਸਟ ਕਿ ਉਹਨਾਂ ਨੂੰ ਉਸ ਵੇਲੇ ਪੈਨਿਕ ਅਟੈਕ ਆਇਆ ਸੀ ਐਂਡ ਉਸ ਕੇਸ ਵਿੱਚ ਬੜੇ ਸਾਰੇ ਇਨਸੀਡੈਂਟਸ ਦੇ ਵਿੱਚ ਯੂਜੂਅਲੀ ਫੈਮਿਲੀ ਜਿਹੜੇ ਡਾਕਟਰ ਨੇ ਉਹ ਅੱਗੇ ਫਰਦਰ ਇਨਵੈਸਟੀਗੇਸ਼ਨ ਲਈ ਕਿਸੇ ਸਾਈਕੈਟ੍ਰਿਸਟ ਨੂੰ ਰੈਫਰ ਕਰਨਗੇ ਰਾਈਟ ਉਸ ਤਰ੍ਹਾਂ ਠੀਕ ਹੈ ਜੀ ਸੋ ਪੈਨਿਕ ਅਟੈਕ ਦੇ ਆਈ ਥਿੰਕ ਜਦੋਂ ਹੁੰਦਾ ਪੈਨਿਕ ਅਟੈਕ ਕਈ ਵਾਰੀ ਹੁੰਦਾ ਕਿ ਸਵੈਟਿੰਗ ਅਗੇਨ palms and I think you can have sweating, heart palpitations ਉਹਦਾ ਮਤਲਬ ਹੈ ਕਿ you are aware of heart beating. Normally heart beat ਕਰਦਾ but we are not aware. But palpitations ਜਿਵੇਂ feel ਹੁੰਦਾ ਕਿ it's actually beating very fast. You could feel in your chest. So heart rate ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਮਤਲਬ ਇੰਟੈਂਸ ਹੁੰਦੀ ਹੈ So ਤੁਹਾਨੂੰ actually body ਦੱਸ ਦਿੰਦੀ ਹੈ ਕਿ okay something is happening. That's right. Pay attention. That's right. ਹੈ ਨਾ chest pain, feeling of choking actually feeling ਹੁੰਦੀ ਜਿਵੇਂ ਕਿ you can't get the breath ਸਾਹ ਨਹੀਂ ਆ ਰਿਹਾ and sometimes people will feel that they're going crazy actually like in an intense hundi feeling. They run towards like a open window, they want to get more air in ਹਾਂਜੀ okay so ਇੱਕ ਤਰ੍ਹਾਂ ਨਾਲ ਸਾਹ ਦਾ ਘੁੱਟਣਾ ਜਾਂ ਅੰਦਰ ਘੁੱਟਣ ਮਹਿਸੂਸ ਹੋਣੀ ਤਾਂ ਬੰਦੇ ਦਾ ਦਿਲ ਕਰੇ ਕਿ ਮੈਂ ਫਟਾਫਟ ਜਾਂ ਤਾਂ ਖੁੱਲੀ ਜਗ੍ਹਾ ਜਾਵਾਂ ਜਾਂ ਵਿੰਡੋ ਓਪਨ ਕਰਾਂ ਸੋ ਆਈ ਕੈਨ ਥੋੜੀ ਜੀ ਫਰੈਸ਼ ਏਅਰ ਆਏ ਤੇ ਇਸ ਤੋਂ ਇਲਾਵਾ ਤੁਸੀਂ ਜਿਸ ਤਰ੍ਹਾਂ ਕਰੇ ਡਾਕਟਰ ਸਾਹਿਬ ਕੀ ਥੋੜੀ ਜੀ ਸਵੈਟਿੰਗ ਵੀ ਹੋ ਸਕਦੀ ਹੈ ਇਹਦੇ ਵਿੱਚ palpitation, chest pain ਜਿਹੜਾ ਹਾਂਜੀ ਹਾਰਟ ਬੀਟ ਹੈਗੀ ਹੈ ਛਾਤੀ ਦੇ ਵਿੱਚ ਜਿਹੜੀ ਬੀਟਸ ਹੈਗੇ ਨੂੰ ਇੰਟੈਂਸ ਹੋ ਸਕਦੇ ਤਾਂ ਕਿ ਉਹ ਇਮੀਡੀਏਟ ਤੁਹਾਡੀ ਅਟੈਂਸ਼ਨ ਡਰਾ ਕਰੇਗਾ ਤੇ
ਪੈਨਿਕ ਅਟੈਕਸ ਬੜੇ ਅਪਸੈਟਿੰਗ ਹੁੰਦੇ ਨੇ। ਮੇਰੇ ਮੋਸਟਲੀ ਪੇਸ਼ੈਂਟਸ ਕਹਿੰਦੇ ਨੇ ਕਿ ਐਕਚੁਅਲੀ ਦੇ ਆਰ ਆਲਵੇਜ਼ ਵਰਿਡ ਕਿ ਨੈਕਸਟ ਅਟੈਕ ਕਦੋਂ ਹੋਏਗਾ। ਸੋ ਦੈਟਸ ਆਲਵੇਜ਼ ਐਟ ਦ ਬੈਕ ਆਫ देयर ਮਾਈਂਡ, ਯੂ ਨੋ, ਐਂਡ ਦੇ ਟਰਾਈ ਟੂ ਅਵੋਇਡ, ਕਈ ਵਾਰੀ ਅਵੋਇਡ ਕਰਦੇ ਸਿਚੁਏਸ਼ਨ ਜਿਹਦੇ ਨਾਲ ਉਹਨਾਂ ਨੂੰ ਪਹਿਲੇ ਪੈਨਿਕ ਅਟੈਕ ਹੋਇਆ ਸੀਗਾ। ਤੇ ਮੈਜੋਰਿਟੀ ਪੇਸ਼ੈਂਟਸ ਐਕਚੁਅਲੀ ਕੈਨ ਟੈਲ ਮੀ ਕਿ ਫਰਸਟ ਪੈਨਿਕ ਅਟੈਕ ਕਦੋਂ ਹੋਇਆ ਸੀਗਾ। ਐਕਚੁਅਲੀ ਦੇ ਕੈਨ ਇਨ ਫੈਕਟ ਟੈਲ ਮੀ ਦ ਡੇਟ ਵੈਨ ਇਟ ਫਰਸਟ ਸਟਾਰਟਡ, ਕਿਉਂਕਿ ਇੰਨੀ ਜ਼ਿਆਦਾ ਇੰਟੈਂਸ ਫੀਲਿੰਗ ਹੈ। ਐਗਜ਼ੈਕਟਲੀ ਯਾ ਸੋ ਕਿਉਂਕਿ ਫੀਲਿੰਗ ਇਹਦੀ ਇੰਨੀ ਇੰਟੈਂਸ ਹੈਗੀ ਹੈ ਕਿ ਯੂਜੂਅਲੀ ਆਪਾਂ ਯਾਦ ਰੱਖ ਸਕਦੇ ਹਾਂ ਕਿ ਹਾਂ ਉਹ ਇਹ ਟਾਈਮ ਸੀਗਾ ਜਾਂ ਮੈਂ ਉਦੋਂ ਇੱਥੇ ਬੈਠੀ ਸੀ ਜਾਂ ਇਹ ਕੰਮ ਕਰ ਰਹੀ ਸੀ, ਕਿਉਂਕਿ ਉਹ ਫੀਲਿੰਗ ਇੰਨੀ ਇੰਟੈਂਸ ਹੈ। ਹਾਂਜੀ, ਇਹ ਨਹੀਂ ਹੈਗਾ ਕਿ ਆਈ ਤੇ ਗਈ, ਆਈ ਤੇ ਗਈ। ਇਹ ਫੀਲਿੰਗ ਜਦ ਆਉਂਦੀ ਹੈ ਤਾਂ ਇਹ ਇੰਟੈਂਸ ਹੁੰਦੀ ਹੈ, ਲਾਈਕ ਕਿ ਤੁਸੀਂ ਰਿਮੈਂਬਰ ਦੈਟ, ਹਾਂ, ਤੁਹਾਨੂੰ ਇਹ ਆਪਣੀ ਯਾਦ ਛੱਡ ਕੇ ਜਾਂਦੀ ਹੈ, ਕਹਿ ਸਕਦੇ ਹਾਂ। ਐਗਜ਼ੈਕਟਲੀ। ਠੀਕ ਹੈ ਡਾਕਟਰ ਸਾਹਿਬ, ਆਈ ਥਿੰਕ ਹੁਣ ਤੁਸੀਂ ਨੈਕਸਟ ਫੋਬੀਆਸ ਕਹਿ ਰਹੇ ਸੀ, ਸੋ ਅਸੀਂ ਹੁਣ ਥੋੜਾ ਜਿਹਾ ਫੋਬੀਆਸ ਨੂੰ ਅੰਡਰਸਟੈਂਡ ਕਰਾਂਗੇ ਡਾਕਟਰ। ਆਈ ਥਿੰਕ ਸਾਰੇ ਜਿਹੜੇ ਹਨ ਦੇ ਆਰ ਆਲ ਟੌਪਿਕ ਇਨ ਥੈਮਸੈਲਵਸ, ਬਟ ਅਸੀਂ ਬੜੇ ਬਰੀਫਲੀ ਵੀ ਆਰ ਟੱਚਿੰਗ ਔਨ them, ਯੂ ਨੋ। ਤੁਸੀਂ ਹਾਂ, ਇਹ ਤੁਹਾਡੀ ਗੱਲ ਸਹੀ ਹੈ, ਕਿਉਂਕਿ ਇਹ ਜਿੰਨੀ ਵੀ ਅਸੀਂ ਗੱਲਬਾਤ ਕਰ ਰਹੇ ਆਪਣੇ ਆਪ 'ਚ ਹੀ ਲਈ ਕਿ 2-3 ਮਿੰਟ 'ਚ ਗੱਲ ਕਰਨ ਵਾਲੇ ਟੌਪਿਕ ਨਹੀਂ ਹੈਗੇ, ਪਰ ਕਿਉਂਕਿ ਅੱਜ ਅਸੀਂ ਜਨਰਲ ਐਂਜ਼ਾਈਟੀ ਬਾਰੇ ਗੱਲ ਕਰ ਰਹੇ ਹਾਂ, ਸੋ ਅਸੀਂ ਇਹਨਾਂ ਨੂੰ ਥੋੜਾ ਟੱਚ ਕਰ ਰਹੇ ਹਾਂ ਤਾਂ ਕਿ ਆਪਾਂ ਨੂੰ ਆਈਡੀਆ ਲੱਗ ਜੇ। ਪਰ ਆਉਣ ਵਾਲੇ ਐਪੀਸੋਡਸ ਦੇ ਵਿੱਚ ਅਸੀਂ ਇਹਨਾਂ ਨੂੰ ਡਿਟੇਲ ਦੇ ਵਿੱਚ ਵੀ ਇਹਨਾਂ ਤੇ ਗੱਲ ਕਰਾਂਗੇ, ਤਾਂ ਕਿ ਜੇ ਕਿਸੇ ਦੀ ਰਿਲੇਟਡ ਸਿਚੁਏਸ਼ਨ ਜਾਂ ਉਹਦੇ ਨਾਲ ਉਹ ਡੀਲ ਕਰ ਰਹੇ ਨੇ ਤਾਂ ਉਹ ਹੋਰ ਜ਼ਿਆਦਾ ਡਿਟੇਲ 'ਚ ਇਹਨੂੰ ਸਮਝ ਸਕਦੇ ਨੇ। ਹਾਂਜੀ, ਸੋ ਫੋਬੀਆਸ ਨੂੰ ਅਸੀਂ ਡਿਫਾਈਨ ਕਰਦੇ ਹਾਂ ਕਿ ਇੰਟੈਂਸ ਫੀਅਰ ਆਫ ਸਰਟਨ ਸਿਚੁਏਸ਼ਨਸ, ਠੀਕ ਹੈ ਜੀ, ਆਬਜੈਕਟਸ, ਐਂਡ some of these fears can make sense, like commonest is the fear of snakes, but then कई बारी होंदी है कि phobia actually is of such an extent कि वो does not make any sense, जिमें specific phobia या simple phobia हो सकता है actually spiders, which is not going to harm you, a little spider, but they have intense fear, dogs, or blood, like even giving blood or seeing blood actually can cause phobia. Flying, flying, a lot of people actually, before they go on holiday, they will ask for medicine, de diyo mainu fly karna, so because they have a lot of phobia for flying. Heights the bada common hai. And then injections, kei bari injection lagwan da actually kai log ki faint ho jande ne, when you go give them the injection, so that's a big phobia. So these are the common, we call them a specific phobia or simple phobias. Okay. So it can be a situation or an object, and then the person will try to avoid those situations or objects. Okay. So phobia ਜਿਵੇਂ state of extreme fear with something ਹੋ ਗਿਆ. Exactly. Yeah. ਠੀਕ ਹੈ। So ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਜਿਹੜਾ phobia ਹੈਗਾ ਇਹ ਜਿਵੇਂ ਕਿਸੇ ਚੀਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਲੱਗਣਾ, ਕਿ ਅਸੀਂ ਉਹਦੇ ਸਾਹਮਣੇ ਆਪਣੇ ਆਪ ਨੂੰ ਹੈਲਪਲੈਸ ਜਿਹਾ ਫੀਲ ਕਰੀਏ। ਐਂਡ ਇਹ ਫੋਬੀਆ ਜਿਹੜਾ ਹੈਗਾ ਬਿਲਕੁਲ ਕੋਈ ਸਿੰਪਲ ਚੀਜ਼ ਵੀ ਹੋ ਸਕਦੀ, ਜਿਵੇਂ ਕਿਸੇ ਨੂੰ ਸਪਾਈਡਰਸ ਦਾ ਡਰ ਹੋਣਾ ਜਾਂ ਡੌਗਸ ਤੋਂ ਵੀ ਲੈ ਕੇ ਫੋਬੀਆ ਹੋ ਸਕਦਾ ਹੈ, ਇੰਜੈਕਸ਼ਨ ਲਵਾਉਣ ਦਾ ਫੋਬੀਆ ਹੋ ਸਕਦਾ ਹੈ, ਇਵਨ ਸਨੇਕਸ, looking at blood actually sometimes. yes and definitely I'm blood ਨੂੰ ਦੇਖਣ ਦਾ, blood ਨੂੰ ਦੇਣ ਦਾ, ਉਹ ਸਾਰੀਆਂ ਚੀਜ਼ਾਂ ਦਾ ਵੀ ਫੋਬੀਆ ਹੋ ਸਕਦਾ ਹੈ। ਤੇ ਇਹਨੂੰ ਸੌਰੀ ਤੁਸੀਂ ਇੱਕ ਹੋਰ ਬਹੁਤ ਵਧੀਆ ਗੱਲ ਕਿ ਫਲਾਈਂਗ ਦਾ ਫੋਬੀਆ ਇਹ ਵੀ ਕਾਫੀ ਕਾਮਨ ਹੈਗਾ, ਕਿਉਂਕਿ ਆਈ ਨੋ ਬੜੇ ਸਾਰੇ ਲੋਕਾਂ ਨੂੰ ਫਲਾਈਟ ਲੈਣ ਤੋਂ ਪਹਿਲੇ ਦੇ ਡੋਂਟ ਫੀਲ ਕੰਫਰਟੇਬਲ ਕਿ ਹੁਣ ਮੈਂ ਇੰਨੇ ਟਾਈਮ ਉੱਪਰ, ਐਂਡ ਆਈ ਗੈਸ ਇਟਸ ਮੋਰ ਟੂ ਡੂ ਵਿਦ ਅ ਡੀਪ ਫੀਅਰ। ਯਾ ਪਲੱਸ ਆਲਸੋ ਆਈ ਥਿੰਕ ਇੱਕ ਹੋਰ ਕੰਡੀਸ਼ਨ ਹੁੰਦੀ ਹੈ ਐਗਰੋਫੋਬੀਆ। ਉਹ ਹੁੰਦਾ ਕਿ ਐਕਚੁਅਲੀ ਯੂ ਫੀਲ that you don't have any control over the situation, like you're in a plane, you actually stuck in there, so you basically you cannot get out of that situation if you want. So I guess ਜਿਹੜੇ ਲੋਕੀ ਜ਼ਿਆਦਾ ਚੀਜ਼ਾਂ ਨੂੰ ਕੰਟਰੋਲ ਕਰਨਾ ਚਾਹੁੰਦੇ ਸ਼ਾਇਦ ਉਹਨਾਂ ਨੂੰ ਜ਼ਿਆਦਾ exactly yeah they probably more likely to, because ਤੁਹਾਡੀ ਸਰਟਨਟੀ ਨਹੀਂ ਹੈਗੀ ਉਸ ਚੀਜ਼ ਦੇ ਨਾਲ ਨਾ, ਥਿੰਗਸ ਤੁਹਾਡੇ ਨਾਲ ਅਨਫੈਮਿਲੀਅਰ ਹੋ ਸਕਦੀਆਂ, ਅਨਸਰਟਨ ਹੋ ਸਕਦੀਆਂ, ਕੰਟਰੋਲ ਦੇ ਵਿੱਚ ਨਹੀਂ ਹੋਣ ਕਿ ਅਸੀਂ ਉਹਨਾਂ ਨੂੰ ਇਮੀਡੀਏਟਲੀ ਕੁਝ ਨਹੀਂ ਕਰ ਸਕਦੇ। ਜੇ ਅਸੀਂ ਅਸਮਾਨ ਦੇ ਉੱਚਾ ਤਾਂ ਡੈਫੀਨਿਟਲੀ ਜਾਂ ਤਾਂ ਤੁਸੀਂ ਸੋ ਸਕਦੇ ਹੋ ਜਾਂ ਤੁਸੀਂ ਉਹਦੇ ਫਿਕਰ ਕਰ ਸਕਦੇ ਹੋ, ਨਿਕਲ ਨਹੀਂ ਸਕਦੇ ਉਸ ਸਿਚੁਏਸ਼ਨ ਤੋਂ ਨਾ, ਯਾ ਯੂ ਫੀਲ ਟ੍ਰੈਪਡ ਬੇਸਿਕਲੀ। ਠੀਕ ਹੈ। ਤੇ ਇੱਕ ਹੈ ਕਿ ਇੱਕ ਹੋਰ ਐਕਚੁਅਲੀ ਟਾਈਪ ਆਫ ਫੋਬੀਆ ਹੁੰਦਾ ਸੋਸ਼ਲ ਐਂਗਜ਼ਾਇਟੀ ਡਿਸਆਰਡਰ ਅਸੀਂ ਨੂੰ ਕਹਿੰਦੇ ਆ, ਠੀਕ ਹੈ, which is mostly overwhelming fear ਹੁੰਦਾ, anxiety ਹੁੰਦੀ ਹੈ about being self conscious ਅੱਛਾ ਜੀ in social situations, ਠੀਕ ਹੈ ਜੀ, like going to a restaurant or being in social situations you feel that others will be judging you,
ਤੁਹਾਨੂੰ ਲੋਕੀ okay. ਦੇਖਣਗੇ ਕਿ they'll have their own opinion about you, and you feel actually ਕਿ anxiety ਹੁੰਦੀ ਹੈ ਕਿ ਮੈਂ ਆਪਣੇ ਆਪ ਨੂੰ embarrass ਨਹੀਂ ਕਰਨਾ ਚਾਹਤਾ ਬਾਕੀ ਲੋਕਾਂ ਦੇ ਸਾਹਮਣੇ, I don't want to say something, I don't want to do something, people will judge me then. So ਇਹਨੂੰ ਕੀ ਕਹਿੰਦੇ? Social anxiety disorder. Okay, so see, I think ਇੱਥੇ ਇਹਨੂੰ ਵੀ ਥੋੜਾ ਜਿਹਾ ਸਮਝਦੇ ਹਾਂ, social anxiety disorder, ਜਿਹਦੇ ਵਿੱਚ ਕਿ ਅਸੀਂ ਫੀਲ ਕਰ ਸਕਦੇ ਹਾਂ ਕਿ ਬਾਹਰ ਨਹੀਂ ਜਾਣਾ, ਕਿ ਮੈਨੂੰ ਮੈਂ ਕਿਸੇ ਸਿਚੁਏਸ਼ਨ ਜਾਂ ਕਿਸੇ ਜਗ੍ਹਾ ਤੇ ਜਾ ਕੇ ਕਿਤੇ ਮੈਂ embarrass ਨਾ ਹੋ ਜਾ, ਜਾਂ ਕੋਈ ਮੈਨੂੰ ਜੱਜ ਨਾ ਕਰੇ, ਮੇਰੇ ਬਾਰੇ ਲੋਕੀ ਕੀ ਸੋਚਣਗੇ, ਕੀ ਕਹਿਣਗੇ, ਐਂਡ ਸੋ ਇਹਦਾ ਕਿੰਨਾ ਕੁ ਹੈਗਾ? ਹਾਊ ਕਾਮਨ ਇਜ਼ ਦਿਸ? ਵੈਰੀ ਕਾਮਨ, very common. ਕਈ ਐਕਚੁਅਲੀ ਕਈ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਜਨਰਲਾਈਜ਼ਡ ਐਂਗਜ਼ਾਇਟੀ ਹੁੰਦੀ ਹੈ ਤੇ ਨਾਲ ਸੋਸ਼ਲ ਐਂਗਜ਼ਾਇਟੀ ਡਿਸਆਰਡਰ, they almost go hand in hand in a lot of young people. ਉਹ ਕਹਿੰਦੇ ਕਿ ਮੈਂ I can't eat in public, like in restaurant I can't go with my friends, ਕਿਉਂਕਿ ਉਹਨਾਂ ਨੂੰ ਲੱਗਦਾ ਕਿ somebody will say something or make fun of them because they are behaving in a certain way, and so they don't want to be embarrassed. So they'll avoid those situations. ਬਾਹਰ ਨਹੀਂ ਜਾਣਗੇ, they won't go out, Okay, so ਇਸ ਸਿਚੁਏਸ਼ਨ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਕਿ ਪਬਲਿਕ ਦੇ ਵਿੱਚ ਜਾਣ ਨੂੰ ਅਵੋਇਡ ਕਰਨਗੇ ਤਾਂ ਕਿ ਕੋਈ ਵੀ ਐਸੀ ਗੱਲ ਨਾ ਹੋ ਜਾਏ ਜਿੰਨਾ ਕਰਕੇ ਉਹਨਾਂ ਨੂੰ embarrass ਫੀਲ ਕਰਨਾ ਪਏ, ਜਾਂ ਕਿ ਇਦਾਂ ਫੀਲ ਲੱਗੇ ਕਿ ਕੋਈ ਦੂਸਰਾ ਬੰਦਾ ਮੈਨੂੰ ਦੇਖ ਕੇ ਹੱਸ ਰਿਹਾ ਜਾਂ ਕੀ ਸੋਚ ਰਿਹਾ, ਇਸ ਤਰ੍ਹਾਂ ਦੀ ਫੀਲਿੰਗ ਜਿਹੜੀ ਆ ਸਕਦੀ ਹੈ ਉਹਨਾਂ ਨਾਲ। ਠੀਕ ਹੈ ਡਾਕਟਰ ਸਾਹਿਬ, ਸੋ ਆਈ ਥਿੰਕ ਨੈਕਸਟ ਤੁਸੀਂ ਆਪਾਂ ਸੈਪਰੇਸ਼ਨ ਐਂਜ਼ਾਇਟੀ, ਹਾਂਜੀ ਇਹਦੇ ਬਾਰੇ ਥੋੜਾ ਜਿਹਾ। ਸੈਪਰੇਸ਼ਨ ਐਂਜ਼ਾਇਟੀ, ਆਈ ਥਿੰਕ ਆਈ ਮੇਡ ਸਮ ਨੋਟਸ ਹੇਅਰ। It generally happens, actually देखा mostly in children या teenagers, they worry करते हैं कि मेरे parents जो हैगे ने they actually would be hurt in some way, or if they are going somewhere they may not come back. Okay. So there is an intense fear कि I think I won't see my parents actually, Generally children actually will think like that, Preschoolers, it can start at a very early age, but can very older kids also can also experience that, कई बार होता है कि कई stressful event हो in their life which actually based on their own experiences, so they actually have intense separation anxiety. That's interesting. Actually, ਤੁਹਾਡੀ ਇਸ ਗੱਲ ਨੂੰ ਸੁਣ ਕੇ I recall one of my incidents from when I was young. Maybe I was, I think 5-6 ਸਾਲ ਦੀ ਸੀਗੀ, my parents, I was sleeping, so they left me and they were just sitting outside. ਤੇ ਜਦੋਂ ਮੈਂ ਉੱਠੀ they were not beside me, when I went to sleep they were beside me, and that ਉਹਦੇ ਨਾਲ ਮੈਨੂੰ ਇੰਨੀ anxiety ਹੋਈ, for some time it stayed with me, but I realized ਕਿ sometime even ਆਪਾਂ ਜਦ ਛੋਟੇ ਹੁੰਦੇ ਆ we may not realize ਕਿ ਬੱਚਾ ਸੋ ਰਿਹਾ, we feel ਕਿ okay comfortable ਹੈ, but ਕਦੋਂ ਇਸ ਤਰ੍ਹਾਂ ਦੀ ਜਿਹੜੀ ਬੱਚਿਆਂ ਦੀ ਸਪੈਸ਼ਲੀ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ they can feel ਕਿ ਮੇਰੇ ਪੇਰੈਂਟਸ ਇਸ ਵੇਲੇ ਮੇਰੇ ਕੋਲ ਨਹੀਂ ਹੈਗੇ, ਕਦੋਂ ਆਣਗੇ, ਉਸ ਤਰ੍ਹਾਂ ਦੀ ਜਿਹੜੀ ਚੀਜ਼ ਹੈਗੀ ਉਹ ਬੱਚਾ ਫਿਰ I think ਆਪਣੇ ਪੇਰੈਂਟਸ ਤੋਂ ਦੂਰ ਨਹੀਂ ਜਾਣਾ ਚਾਹੁੰਦਾ, ਜਾਂ they want to stay stuck to them. Yeah, ਉਹਨਾਂ ਦੇ ਨਾਲ ਹੀ ਰਹਿਣਾ ਪੈਂਦਾ, I think. So it's very common with young children. It's almost like a growing stage they open. I think separation anxiety can become worse after certain age, once they start understanding, especially ਅੱਜਕੱਲ ਦੇ ਟਾਈਮਸ, ਕਿਉਂਕਿ ਤੁਸੀਂ ਬੱਚੇ ਨੂੰ ਸਕੂਲ ਵੀ ਛੱਡਣਾ ਹੈ, ਡੇ ਕੇਅਰ ਤੇ ਵੀ ਛੱਡਣਾ ਹੈ, and sometimes it can be challenging. ਤਾਂ ਇਹਦਾ ਕੀ ਆਪਾਂ ਬੱਚਿਆਂ ਨਾਲ ਇਹਦਾ ਕੋਈ ਗੱਲਬਾਤ ਕਰਕੇ ਉਹਨਾਂ ਨੂੰ ਛੱਡ ਸਕਦੇ ਹਾਂ? I think maybe you can reassure them, and I think if agar ਤੁਹਾਡੀ parenting is, that's another topic actually. Parenting is more secure and all that, so then they're less likely to have separation anxiety. ਉਹਨਾਂ ਨੂੰ ਪਤਾ ਕਿ parents may go out for a little while but they come back, what they promise they do that, so I think that prevents this separation anxiety from getting out of control. Yeah. I guess maybe ਜੇ ਬੱਚਾ ਕੋਈ ਇਸ ਤਰ੍ਹਾਂ ਫੀਲ ਕਰ ਰਿਹਾ ਤੇ ਜਸਟ ਅੰਡਰਸਟੈਂਡ ਕਿ ਇਹ ਪ੍ਰੋਬਲਮ ਬੱਚੇ ਨਾਲ ਹੋ ਸਕਦੀ ਹੈ, ਉਹਨੂੰ ਆਪਾਂ ਥੋੜੀ ਜਿਹੀ ਅਟੈਂਸ਼ਨ ਦੇ ਕੇ ਬੱਚੇ ਨਾਲ ਕਮਿਊਨੀਕੇਟ ਕਰ ਸਕਦੇ ਹਾਂ। ਹਾਂਜੀ। Okay, Dr. Sab, I think एक थोड़ा सा maybe 2 minutes I want to talk about agoraphobia. I think we touched upon that. कई बार होता है कि panic disorder ਦੇ ਨਾਲ actually we find with agoraphobia or without agoraphobia. So agoraphobia ਦਾ ਮਤਲਬ ਹੁੰਦਾ ਹੈ ਕਿ it's an intense fear of being overwhelmed and unable to get help, and actually there are 5 things that can out of those actually should be at least 2 of them should be there present. एक तो होता है enclosed spaces,
ठीक है जी. You know, there's a phobia of fear of enclosed spaces. Line या crowd is actually bank lineup या the crowded place is actually, you know, you feel very uncomfortable, you know. Okay जी. तीसरा होता है open spaces, very wide open spaces. It causes a lot of anxiety. Okay. They give them the places outside your house. If Okay. you've gone to unfamiliar situations, you know, that causes anxiety. They came very public transportations actually. ठीक है जी. So at least you need 2 of those symptoms out of those 5 for it to be labeled as agoraphobia. ਠੀਕ ਹੈ ਜੀ. ਸੋ ਮੈਂ 2 ਮਿੰਟ ਇਹਦੇ ਚ ਵੀ ਦੁਬਾਰਾ ਇਹਨੂੰ ਰਿਪੀਟ ਕਰ ਦੇਣਾ ਕਿ ਐਗਰੋਫੋਬੀਆ ਵੀ ਜਿਹੜਾ ਹੈਗਾ ਇੱਕ ਇਸ਼ੂ ਹੋ ਸਕਦਾ ਹੈ ਜਿਹਦੇ ਵਿੱਚ ਕਿ ਵੀ ਫੀਲ ਥੋੜਾ ਅਨਕੰਫਰਟੇਬਲ ਰਹਿੰਦਾ ਹੈ ਐਂਡ ਕਿਸੇ ਵੀ ਐਂਜ਼ਾਈਟੀ ਨੂੰ ਐਗਰੋਫੋਬੀਆ ਡਿਕਲੇਅਰ ਕਰਨ ਲਈ ਇਹਨਾਂ 5 ਚੀਜ਼ਾਂ ਤੋਂ 2 ਚੀਜ਼ਾਂ ਹੋਣੀਆਂ ਜ਼ਰੂਰੀ ਹੈ ਕਿ ਉਹਨਾਂ ਨੂੰ ਜਾਂ ਕੀ ਕਹਿੰਦੇ ਅਨਕੰਫਰਟੇਬਲ ਹੋਣ ਬੰਦ ਜਗ੍ਹਾ ਦੇ ਵਿੱਚ ਐਨਕਲੋਜ਼ ਸਪੇਸਿਸ ਦੇ ਵਿੱਚ ਜਾਂ ਓਪਨ ਸਪੇਸਿਸ ਦੇ ਵਿੱਚ ਅਨਕੰਫਰਟੇਬਲ ਫੀਲ ਕਰਨ. ਹਾਂਜੀ. ਲਾਈਨਾਂ ਦੇ ਵਿੱਚ ਜਿਵੇਂ ਬੈਂਕ ਦੇ ਵਿੱਚ ਜਾਂ ਸਟੋਰ 'ਚ ਕਿਤੇ ਲਾਈਨ 'ਚ ਖੜੇ ਨੇ ਉੱਥੇ ਉਹਨਾਂ ਨੂੰ ਨਾ ਕੰਫਰਟੇਬਲ ਲੱਗੇ ਤੇ ਆਪਣੇ ਘਰ ਤੋਂ ਬਾਹਰ ਨਿਕਲ ਕੇ ਨਾ ਕੰਫਰਟੇਬਲ ਲੱਗੇ. ਤੇ 5ਵਾਂ ਹੈਗਾ ਕਿ ਪਬਲਿਕ ਟਰਾਂਸਪੋਰਟੇਸ਼ਨ ਦੇ ਵਿੱਚ. ਸੋ ਜੇ ਇਹਨਾਂ 5 ਚੋਂ ਕੋਈ ਵੀ 2 ਜਿਹੜੀਆਂ ਹੈਗੀਆਂ ਇਸ਼ੂਜ਼ ਨਾਲ ਡੀਲ ਕਰ ਰਹੇ ਤਾਂ ਉਹ ਐਜ਼ ਅ ਐਗਰੋਫੋਬੀਆ ਦੀ ਕੈਟੇਗਰੀ 'ਚ ਉਹਨੂੰ ਆਏਗਾ ਉਹ. Key patients actually, you know, they come to my office and they're never alone. They always have someone present with them actually, you know, because ਇੰਨੇ insecure feel ਕਰਦੇ ਕਿ ਕੱਲੇ ਘਰੋਂ ਬਾਹਰ ਨਿਕਲਣ they want somebody to be there with them, chaperone, you know. I think I've seen many patients, they never come alone actually, you know, for many months actually, you know, until they get treated, you know, then things improve, then they start going out on their own, you know. It's very common ਹੁੰਦਾ ਕਿ ਨਾਲ ਕਿਸੇ ਨੂੰ ਲੈ ਕੇ ਆਉਂਦੇ ਨੇ. फ्रेंड या कोई फैमिली मैंबर या यू नो स्पाउस किसी ਨੂੰ ਵੀ ਨਾਲ ਲੈ ਕੇ ਆਉਂਦੇ ਨੇ. That's good to know. So ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਜੇ ਕਿਸੇ ਨੂੰ ਐਗਰੋਫੋਬੀਆ ਹੈਗਾ ਤਾਂ ਯੂਜੂਅਲੀ ਉਹਨਾਂ ਦੀ ਕੋਸ਼ਿਸ਼ ਇਹੀ ਹੋਏਗੀ ਕਿ ਮੈਂ ਕਿਤੇ ਵੀ ਜੇ ਜਾਣਾ ਹੈ ਤਾਂ ਮੈਂ ਇਕੱਲੇ ਨਾ ਜਾਵਾਂ, ਮੇਰੇ ਨਾਲ ਕੋਈ ਨਾ ਕੋਈ ਹੋਏ, ਚਾਹੇ ਉਹ ਉਹਨਾਂ ਦੇ ਫਰੈਂਡਸ ਹੋਣ, ਸਪਾਊਸ ਹੋਣ, ਪਰ ਉਹ ਇਕੱਲੇ ਕਿਤੇ ਵੀ ਜਾਣ ਨੂੰ ਅਵੋਇਡ ਕਰਨਗੇ ਹਮੇਸ਼ਾ. ਠੀਕ ਹੈ ਡਾਕਟਰ ਸਾਹਿਬ. that's a really good point and I think something ਕੋਈ ਨਵੀਂ ਚੀਜ਼ ਸਾਡੇ ਲਈ ਜਾਣਨ ਲਈ ਤੇ ਸਮਝਣ ਲਈ ਤੇ ਅਸੀਂ ਉਹਨੂੰ ਇਹਦੇ ਨਾਲ ਬੈਟਰ ਅੰਡਰਸਟੈਂਡ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਦਾ ਐਂਜ਼ਾਈਟੀ ਡਿਸਆਰਡਰ ਜੇ ਕਿਸੇ ਨੂੰ ਹੈਗਾ ਤਾਂ ਵੀ ਅਸੀਂ ਕਿੱਦਾਂ ਉਹਨੂੰ ਆਈਡੈਂਟੀਫਾਈ ਕਰਨਾ. ਤੇ ਆਈ ਥਿੰਕ ਡਾਕਟਰ ਸਾਹਿਬ ਨੈਕਸਟ ਆਪਾਂ PTSD ਬਾਰੇ ਥੋੜਾ ਜਿਹਾ ਟੱਚ ਬੇਸ. PTSD actually again it's a huge topic in itself. ਤੇ actually term first time use ਹੋਈ ਸੀਗੀ, it was called as shell shock during First World War. ਅੱਛਾ ਜੀ. ਜਿਹੜੇ ਸੋਲਜਰ ਸੀਗੇ battlefield ਤੇ ਸੀਗੇ ਤੇ ਉਹ actually they were traumatized by what they saw there. Because they were in a situation, you know, ਉੱਥੇ actually ਉਹਨਾਂ ਦੀ life was at risk. So they came home after the war and they were suffering from the symptoms of anxiety, having insomnia, even नींद नहीं आ रही है, dream nightmares ਹੁੰਦੇ ਸੀਗੇ. Sometimes they had flashbacks of the situation they had actually encountered in the war. And they were hyper vigilant. Almost always worried that something bad is going to happen. So looking over the shoulder, you know, around in any kind of situation, you know, worried that something bad is going to happen. Okay, very ਹੁੰਦੇ ਸੀ triggers ਹੁੰਦੇ ਸੀ, ਕੋਈ sounds ਵਗੈਰਾ will bring them back those feelings ਜਿਹੜੀਆਂ ਫੇਸ ਕੀਤੀਆਂ ਸੀ war, like ਜਿਵੇਂ siren ਹੋ ਗਿਆ ਜਾਂ you know ambulance ਦੀ ਆਵਾਜ਼ ਆ ਗਈ, whatever, you know. So this is actually ਉਹਨੂੰ ਅਸੀਂ ਹੁਣ use ਕਰਦੇ ਹਾਂ term as a post traumatic stress disorder. ਜਿਵੇਂ accident ਹੁੰਦਾ, ਕੋਈ severe accident, war, I think refugees coming from war-torn countries, you know, they can have PTSD. PTSD can be in person, like the person has himself gone through, या कई बार ਹੁੰਦਾ कि ਤੁਸੀਂ ਕਿਸੇ ਨੂੰ observe ਕੀਤਾ going through that difficult situation. So even that can also create PTSD by observing somebody going through that. So it's post traumatic, ਯਾਨੀ ਕਿ ਤੁਸੀਂ ਟਰਾਮਾ ਦੇ ਵਿੱਚੋਂ ਨਿਕਲ ਚੁੱਕੇ ਹੋ ਪਰ ਅਜੇ ਤੱਕ ਉਹ ਜਿਹੜਾ ਟਰਾਮਾ ਹੈਗਾ ਸਟਿਲ ਤੁਹਾਡੀ ਉਹਦੇ ਇਫੈਕਟ ਤੁਹਾਡੀ ਬਾਡੀ ਦੇ ਵਿੱਚ ਹੈਗੇ ਨੇ. ਠੀਕ ਹੈ. So that's called PTSD. The anxiety is very common part of the PTSD. ਠੀਕ ਹੈ. But I think treatment ਥੋੜਾ different ਹੁੰਦਾ ਬਾਕੀ anxiety disorders. ਅੱਛਾ ਜੀ. ਹਾਂਜੀ. ਠੀਕ ਹੈ. ਸੋ ਅਸੀਂ ਇੱਕ ਵਾਰੀ ਥੋੜਾ ਜਿਹਾ ਬਰੀਫਲੀ PTSD ਨੂੰ ਇੱਥੇ ਦੁਬਾਰਾ ਅੰਡਰਸਟੈਂਡ ਕਰਾਂਗੇ ਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਵੇਂ ਬੜੇ ਸਾਰੇ ਲੋਕੀ ਜੇ ਵਾਰ
ਵਾਲੇ ਸਿਚੁਏਸ਼ਨ ਜਾਂ ਕੋਈ ਵੀ ਬਹੁਤ ਜ਼ਿਆਦਾ ਹਾਈ ਸਟ੍ਰੈਸਫੁਲ ਸਿਚੁਏਸ਼ਨ ਦੇ ਵਿੱਚ ਰਹੇ ਨੇ ਤੇ ਉਸ ਜਿਹੜੇ ਸਟ੍ਰੈਸ ਦੇ ਇਫੈਕਟਸ ਨੇ ਉਹ ਉਹਨਾਂ ਦੇ ਅੰਦਰ ਸਟਿਲ ਰਹਿੰਦੇ ਨੇ ਸਪੈਸ਼ਲੀ ਜਿਹੜੇ ਲੋਕੀ ਵਾਰ ਤੋਂ ਰਿਲੇਟਡ ਜਿਨ੍ਹਾਂ ਸੋਲਜਰਸ ਜਿਹੜੇ ਹੈਗੇ ਨੇ ਕਿਉਂਕਿ ਜਿੱਦਾਂ ਉਹਨਾਂ ਨੇ ਉਸ ਤਰ੍ਹਾਂ ਦੇ ਟਾਈਮ ਨੂੰ ਦੇਖਿਆ ਜਾਂ ਉਹਦੇ ਵਿੱਚੋਂ ਨਿਕਲ ਕੇ ਆਏ ਈਵਨ ਬਾਹਰ ਆ ਕੇ ਵੀ ਜਦੋਂ ਜਨਰਲ ਲਾਈਫ ਨੂੰ ਉਹ ਲਿਵ ਕਰਦੇ ਨੇ ਤਾਂ ਲੈਟਸ ਸੇ ਜੇ ਕੋਈ ਸਾਇਰਨਸ ਦੀ ਆਵਾਜ਼ ਹੈ ਜਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਹਾਈ ਅਲਰਟ ਸਟੇਟ ਦੇ ਵਿੱਚ ਕਰ ਦਿੰਦੀਆਂ ਨੇ ਤਾਂ ਉਹਨਾਂ ਦਾ ਜਿਹੜਾ ਮਾਈਂਡ ਹੈਗਾ ਉਹ ਹਾਈਲੀ ਅਲਰਟ ਰਹਿੰਦਾ ਹੈ ਤਾਂ ਉਹਨਾਂ ਲਈ ਰਿਲੈਕਸ ਕਰਨਾ ਜਿਹੜਾ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਤੇ ਇਵਨ ਜੇ ਆਪਾਂ ਕਿਸੇ ਨੂੰ ਉਸ ਤਰ੍ਹਾਂ ਦੀ ਉਹਦੇ ਚ ਦੇਖਿਆ ਹੋਏ ਗੋਇੰਗ ਥਰੂ ਅ ਟਰਾਮਾ ਜਾਂ ਤਾਂ ਉਹਦੇ ਨਾਲ ਵੀ ਉਹਦੇ ਇੰਪੈਕਟ ਵੀ ਹੋ ਸਕਦੇ ਨੇ ਕਿਸੇ ਨੂੰ ਠੀਕ ਹੈ ਡਾਕਟਰ ਸਾਹਿਬ ਸੋ ਹੁਣ ਅਸੀਂ ਥੋੜਾ ਜਿਹਾ ਆਈ ਥਿੰਕ ਇਹਦੇ ਚ ਮੇਬੀ ਟ੍ਰੀਟਮੈਂਟ देयर ਵੀ ਕੈਨ ਟਾਕ ਹਾਂਜੀ ਹਾਂਜੀ ਸੋ ਟ੍ਰੀਟਮੈਂਟ ਐਕਚੁਅਲੀ ਐਂਗਜ਼ਾਇਟੀ ਡਿਸਆਰਡਰ ਦਾ ਕੀ ਹੁੰਦਾ ਐਕਚੁਅਲੀ ਅਗਰ ਸਾਨੂੰ ਪੇਸ਼ੈਂਟ ਰੈਫਰ ਕੀਤਾ ਗਿਆ ਅਸੀਂ ਵੀ ਵਾਂਟ ਟੂ ਮੇਕ ਸ਼ੋਰ ਕਿ ਹੈਲਥ ਵਾਈਜ਼ ਠੀਕ ਨੇ ਥਿੰਕ देयर इज नो थायराइड ਕੰਡੀਸ਼ਨ ਜਾਂ ਕੋਈ ਹੋਰ ਮੈਡੀਕਲ ਕੰਡੀਸ਼ਨ ਨਹੀਂ ਹੈਗੀ ਜਿਵੇਂ ਹਾਰਟ ਅਰਿਥਮੀਆਜ਼ ਜਾਂ ਹੋਰ ਤਰ੍ਹਾਂ ਦੀ ਕੰਡੀਸ਼ਨ ਉਹਦੇ ਨਾਲ ਐਂਗਜ਼ਾਇਟੀ ਹੋ ਸਕਦੀ ਹੈ ਸੋ ਵਾਂਸ ਯੂ ਰੂਲਡ ਆਊਟ ਕਿ ਕੋਈ ਫਿਜ਼ੀਕਲ ਕਾਜ਼ ਨਹੀਂ ਹੈਗਾ then we treat after obtaining detailed history and treatment ਹੁੰਦਾ ਇੱਕ ਤੇ ਮੈਡੀਕੇਸ਼ਨ ਟ੍ਰੀਟਮੈਂਟ ਹੁੰਦਾ ਠੀਕ ਹੈ ਜੀ ਤੇ ਮੈਡੀਸਿਨ ਦੋ ਤਰ੍ਹਾਂ ਦੀ ਹੋ ਸਕਦੀ ਹੈ ਇੱਕ ਤੇ ਹੁੰਦੀ ਹੈ ਕਿ ਸ਼ਾਰਟ ਲਾਸਟਿੰਗ ਮੈਡੀਸਿਨ ਜਿਵੇਂ ਐਂਟੀ ਐਂਗਜ਼ਾਇਟੀ ਮੈਡੀਕੇਸ਼ਨ ਜਿਹਨੂੰ ਅਸੀਂ ਕਹਿੰਦੇ ਬੈਂਜ਼ੋਡਾਇਜ਼ੇਪੀਨਸ ਅੱਛਾ ਜਿਵੇਂ ਵੈਲੀਅਮ ਆਈ ਥਿੰਕ ਬਹੁਤ ਪੁਰਾਣੀ ਦਵਾਈ ਸੀਗੀ ਵੈਰੀ ਕਾਮਨਲੀ ਯੂਜ਼ਡ ਬਟ ਅੱਜ ਕੱਲ੍ਹ ਹੈਗੀਆਂ ਜਿਵੇਂ ਲੋਰਾਜ਼ੇਪੈਮ ਜਾਂ ਕਲੋਨਾਜ਼ੇਪੈਮ ਜਿਹੜੀ ਹੈਗੀਆਂ ਉਹ ਐਕਚੁਅਲੀ ਡਿਕਰੀਜ਼ ਕਰਦੀਆਂ ਨੇ ਐਂਗਜ਼ਾਇਟੀ ਔਰ ਪੈਨਿਕ ਔਰ ਵਰੀ ਫੀਲਿੰਗ ਨੂੰ ਬਟ ਦੇ ਓਨਲੀ ਐਕਚੁਅਲੀ ਵਰਕ ਔਨ ਅ ਸ਼ਾਰਟ ਟਰਮ ਬੇਸਿਸ ਠੀਕ ਹੈ ਕਿਉਂਕਿ ਬਾਡੀ ਜਿਹੜੀ ਹੁੰਦੀ ਉਹ ਟੋਲਰੈਂਸ ਡਿਵੈਲਪ ਕਰ ਲੈਂਦੀ ਇਫ ਯੂ ਯੂਜ਼ ਇਟ ਰੈਗੂਲਰਲੀ ਸੋ ਆਈ ਥਿੰਕ ਸੇਮ ਇਫੈਕਟ ਨਹੀਂ ਹੁੰਦਾ ਦਵਾਈ ਦਾ ਸੋ ਜਨਰਲੀ ਵੀਲ ਯੂਜ਼ ਇਟ ਫॉर ਸ਼ਾਰਟ ਟਰਮ ਜਦੋਂ ਦੂਸਰੀ ਦਵਾਈਆਂ ਅਸੀਂ ਯੂਜ਼ ਕਰਦੇ ਨਾਲ ਉਹ ਐਕਚੁਅਲੀ ਜਦੋਂ ਉਹਨਾਂ ਦਾ ਕੋਈ ਇਫੈਕਟ ਹੁੰਦਾ ਦੈਨ ਵੀ ਡੋਨਟ ਨੀਡ ਟੂ ਯੂਜ਼ ਦੀ ਸ਼ਾਰਟ ਟਰਮ ਮੈਡੀਸਿਨਸ ਉਹ ਦੂਸਰੀ ਜਿਹੜੀ ਮੈਡੀਸਿਨ ਜਿਹੜੀ ਲੌਂਗ ਟਰਮ ਜਿਹੜੀ ਹੁੰਦੀਆਂ ਉਹ ਮੋਸਟਲੀ ਐਂਟੀ ਡਿਪਰੈਸੈਂਟ ਮੈਡੀਕੇਸ਼ਨ ਹੈਗੀਆਂ ਨੇ ਜਿਹੜੀਆਂ ਵਰਕ ਕਰਦੀਆਂ ਸੇਮ ਕੈਮੀਕਲਸ ਵਿਚ ਆਰ ਕਾਜ਼ਿੰਗ ਐਂਗਜ਼ਾਇਟੀ ਐਜ਼ ਵੈਲ ਐਜ਼ ਡਿਪਰੈਸ਼ਨ ਜਿਵੇਂ ਸੈਰੋਟੋਨਿਨ ਹੋ ਗਿਆ ਜਾਂ ਉਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਕੈਮੀਕਲਸ ਉਹਨਾਂ ਤੇ ਇਫੈਕਟ ਕਰਦੀ ਹੈ ਉਹ ਦੂਸਰੀ ਮੈਡੀਸਿਨ ਐਂਡ ਦੈਟ ਵਿਲ ਪ੍ਰੀਵੈਂਟ ਐਂਗਜ਼ਾਇਟੀ ਫਰਮ ਹੈਪਨਿੰਗ ਠੀਕ ਹੈ ਜੀ So two kinds of medicine, short term and long term medicine. ਠੀਕ ਹੈ ਜਿਸ ਤੋਂ ਇੱਥੇ ਕਿ ਥੋੜਾ ਜਿਹਾ ਇਹਨੂੰ ਦੁਬਾਰਾ ਸਮਝ ਲੈਂਦੇ ਆ ਕਿ ਜਦ ਵੀ ਕੋਈ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਅਟੈਂਡ ਕਰਦੇ ਨੇ ਡਾਕਟਰ ਸਾਹਿਬ ਤਾਂ ਉਹਨਾਂ ਦਾ ਪਹਿਲਾ ਤਾਂ ਮੇਨ ਹੁੰਦਾ ਕਿ ਜੋ ਵੀ ਐਂਜ਼ਾਈਟੀ ਹੈ ਇਹ ਕਿਸੇ ਫਿਜ਼ੀਕਲ ਪ੍ਰੋਬਲਮ ਤੋਂ ਤਾਂ ਨਹੀਂ ਹੈਗੀ ਕਿਤੇ ਤਾਂ ਨਹੀਂ ਕਿ ਥਾਇਰਾਇਡ ਤੁਹਾਡਾ ਆਊਟ ਹੈ ਤੇ ਉਹਦੇ ਕਰਕੇ ਤੁਸੀਂ ਕਿਉਂਕਿ ਉਸ ਕੇਸ ਦੇ ਵਿੱਚ ਉਹ ਟ੍ਰੀਟਮੈਂਟ ਹੀ ਡਿਫਰੈਂਟ ਹੋਏਗਾ ਤੁਸੀਂ ਸ਼ਾਇਦ ਥਾਇਰਾਇਡ ਜਾਂ ਜੇ ਤੁਹਾਡਾ ਹਾਰਟ ਰੇਟ ਨਹੀਂ ਠੀਕ ਹੈਗਾ ਤਾਂ ਫਿਰ ਉਹ ਜਿਹੜਾ ਤੁਹਾਡਾ ਆਈ ਥਿੰਕ ਉਹ ਫਿਰ ਜਨਰਲ ਫਿਜ਼ੀਸ਼ੀਅਨ ਦੇ ਥਰੂ ਜਾਣਗੇ ਫੈਮਿਲੀ ਡਾਕਟਰਸ ਉਹ ਫਿਰ ਉਸ ਕੇਸ ਦੇ ਵਿੱਚ ਤੁਸੀਂ ਫੈਮਿਲੀ ਡਾਕਟਰ ਦੇ ਥਰੂ ਹੀ ਕਰੋਗੇ ਕੰਮ ਪਰ ਜੇ ਲੈਟਸ ਸੇ ਫॉर ਅਦਰ ਰੀਜ਼ਨਸ ਜੇ ਐਂਜ਼ਾਇਟੀ ਹੈਗੀ ਤਾਂ ਉਸ ਕੇਸ ਦੇ ਵਿੱਚ ਡਿਟੇਲ ਹਿਸਟਰੀ ਨੂੰ ਅੰਡਰਸਟੈਂਡ ਕਰਕੇ ਤੇ ਸ਼ੁਰੂ ਦੇ ਵਿੱਚ ਇਟ ਕੁਡ ਬੀ ਮੈਡੀਕੇਸ਼ਨ ਰਿਲੇਟਡ ਜਿਹਦੇ ਵਿੱਚ ਕਿ ਸ਼ਾਰਟ ਟਰਮ ਜਾਂ ਲੌਂਗ ਟਰਮ ਮੈਡੀਕੇਸ਼ਨ ਪ੍ਰੋਸੈਸ ਡਿਪੈਂਡਿੰਗ ਔਨ ਪੇਸ਼ੈਂਟ ਆਈ ਗੈਸ ਜੋ ਵੀ ਤੁਹਾਨੂੰ ਸਹੀ ਲੱਗਦੀ ਹੈ ਮੈਡੀਕੇਸ਼ਨ ਪ੍ਰਿਸਕ੍ਰਾਈਬ ਕਰਨ ਦੀ ਤੇ ਉਸ ਤੋਂ ਇਲਾਵਾ ਹੋਰ ਕੀ ਤਰੀਕੇ ਦੂਸਰਾ ਮੇਨ ਜਿਹੜਾ ਟ੍ਰੀਟਮੈਂਟ ਦਾ ਆਈ ਥਿੰਕ ਏਰੀਆ ਹੈਗਾ ਉਹ ਹੈ ਸਾਈਕੋਥੈਰੇਪੀ ਜਾਂ ਕਾਉਂਸਲਿੰਗ ਠੀਕ ਹੈ ਜੀ which is very important what psychotherapy does is actually helps you deal with the emotional response to the anxiety and the approaches can be different ਜਿਵੇਂ ਇੱਕ ਹੁੰਦੀ cognitive behavioral therapy ਉਹਦੇ ਚ actually teaches you to recognize the thought patterns ਜਿਹੜੇ ਹੈਗੇ ਜਿਵੇਂ ਅਸੀਂ ਸੋਚਦੇ ਹਾਂ actually ਉਹਨੂੰ and that leads to behavior and how you want to change those thinking process ਠੀਕ ਹੈ in a certain way and so ਉਹਦੇ ਨਾਲ actually then that will reduce the anxiety also if your thinking process can be changed then the anxiety will become manageable ਠੀਕ ਹੈ ਜੀ ਸੋ ਇਹਦੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਦਵਾਈਆਂ ਤਾਂ ਅਸੀਂ ਕਰ ਸਕਦੇ ਹਾਂ ਪਰ ਉਹਦੇ ਨਾਲ ਸਾਈਕੋਥੈਰੇਪੀ ਜਾਂ ਤੁਹਾਡਾ ਜਿਹੜਾ ਕਾਉਂਸਲਿੰਗ ਹੈਗੀ ਹੈ ਜਿਹਦੇ ਵਿੱਚ ਗੱਲਬਾਤ ਕਰਕੇ ਤਾਂ ਕਿ ਕਿਉਂਕਿ ਜੋ ਵੀ ਐਂਜ਼ਾਇਟੀ ਹੈਗੀ ਆਈ ਥਿੰਕ ਉਹਦਾ ਕਿਤੇ ਨਾ ਕਿਤੇ ਸੋਚ ਦੇ ਨਾਲ ਡੈਫੀਨਿਟਲੀ ਸੋਚ ਦੇ ਨਾਲ ਹੀ ਸਰਟਨ ਬਿਹੇਵੀਅਰ ਬਾਡੀ ਦੇ ਵਿੱਚ ਟ੍ਰਿਗਰ ਹੋ ਰਿਹਾ ਤੇ ਉਹਦੇ ਵਿੱਚ ਜਿਵੇਂ ਸੀਬੀਟੀ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ
ਆਪਣੀ ਸੋਚ ਦੇ ਉੱਪਰ ਕੰਮ ਕਰ ਸਕਦੇ ਹੋ ਕਿ ਮੈਂ ਕਿਹੜੀ ਸੋਚ ਲੈਂਦਾ ਤਾਂ ਉਹਦੇ ਨਾਲ ਕਿਸ ਤਰ੍ਹਾਂ ਦਾ ਮੇਰਾ ਬਿਹੇਵੀਅਰ ਹੁੰਦਾ ਐਂਡ ਤੁਸੀਂ ਉਹਨੂੰ ਠੀਕ ਕਰਨ ਲਈ ਜੇ ਅੰਡਰਲਾਈਨ ਜਿਹੜੀ ਥਾਟ ਹੈਗੀ ਆ ਉਹਦੇ ਤੇ ਚੇਂਜ ਕਰ ਸਕਦੇ ਥੈਰੇਪਿਸਟ ਦੇ ਨਾਲ ਕੰਮ ਕਰਕੇ ਤੇ ਉਹਨਾਂ ਨੂੰ ਚੇਂਜ ਕਰ ਸਕਦੇ ਹੋ ਤਾਂ ਕਿ ਇਟ ਕੈਨ ਪ੍ਰੋਡਿਊਸ ਅ ਬੈਟਰ ਬਿਹੇਵੀਅਰ ਜਾਂ ਉਸ ਚੀਜ਼ ਨੂੰ ਤੁਸੀਂ ਬੈਟਰ ਓਵਰਕਮ ਕਰ ਸਕਦੇ ਹੋ ਜੋ ਵੀ ਬਿਹੇਵੀਅਰ ਪ੍ਰੋਡਿਊਸ ਹੋ ਰਿਹਾ ਹੈ। ਸੋ ਦੂਸਰੀ ਹੈ ਕਿ ਐਕਸਪੋਜ਼ਰ ਥੈਰੇਪੀ। ਅੱਛਾ ਜੀ। ਉਹਦੇ ਚ ਐਕਚੁਅਲੀ ਇੱਕ ਹੁੰਦਾ ਕਿ ਯੂ ਹੈਵ ਟੂ ਟਰਾਈ ਟੂ ਐਕਸਪੋਜ਼ ਦ ਪਰਸਨ ਟੂ ਦ ਸਿਚੁਏਸ਼ਨ ਜਿਹੜੀ ਡਰੈਡ ਕਰ ਰਹੀ ਹੈ, ਵਰੀ ਕਰ ਰਹੀ ਹੈ ਤੁਹਾਡੇ ਵਾਸਤੇ, whether it's spider phobia or whatever phobias you have, you can focus on that, pehle te you can maybe initially you can think about those objects jinna tonu anxiety hundi hai but then I think later on you can progress to actually looking at those objects, like height phobia hega tonu take you to somewhere high and then I think work with the relaxation techniques ताकि ਜਿਹੜੀ ਤੁਹਾਡੀ ਐਂਜ਼ਾਈਟੀ ਵੱਧ ਗਈ ਸੀਗੀ that can be brought down so you feel a little bit more comfortable being in a high place, like 10th floor, 20th floor, whatever it may be, So that's how the exposure therapy works. You gradually develop a hierarchy कि पहले ਅਸੀਂ ਇਸ ਤਰ੍ਹਾਂ ਕਰਾਂਗੇ, these are the steps we'll follow until the final so maybe पहले 3rd floor तक ले जाएंगे, फिर 5th तक, फिर 10th and then 20th. First maybe initially in imagination itself, ਉਹਦੇ ਨਾਲ became very anxiety and you see the heart rate will be going up and the person becomes uncomfortable. Yeah, I know actually even जब मैं hypnosis learn कर रही थी ਉਹਦੇ ਵਿੱਚ we work with some of those techniques where you close your eyes and you imagine visualize and you imagine yourself and then you calm yourself. ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਜਿਹੜਾ ਐਕਸਪੋਜ਼ਰ ਥੈਰੇਪੀ ਹੈਗਾ ਇਹ ਵੀ ਕਾਫੀ ਯੂਜ਼ ਹੁੰਦਾ ਹੈ ਇਹਦੇ 'ਚ ਜੋ ਵੀ ਜਿਹੜਾ ਵੀ ਤਰ੍ਹਾਂ ਦਾ ਫੋਬੀਆ ਹੈਗਾ, ਚਾਹੇ ਉਹ ਹਾਈਟ ਹੈ ਜਾਂ ਉਹ ਬਲੱਡ ਨੂੰ ਦੇਖਣਾ ਹੈ ਜਾਂ ਪਬਲਿਕ ਪਲੇਸਿਸ 'ਚ ਜਾਣਾ ਹੈ, ਉਹਨੂੰ ਹੌਲੀ ਹੌਲੀ ਉਹਨੂੰ ਐਕਸਪੋਜ਼ ਕੀਤਾ ਜਾਂਦਾ ਤਾਂ ਕਿ ਮੰਨ ਲਓ ਜੇ ਤੁਹਾਨੂੰ ਹਾਈਟ ਦਾ ਹੈਗਾ ਮੇਬੀ ਚਾਹੇ ਇਮੈਜੀਨੇਸ਼ਨ ਦੇ ਵਿੱਚ ਜਾਂ ਵਿਜ਼ੂਅਲਾਈਜੇਸ਼ਨ ਦੇ ਵਿੱਚ ਵੀ ਤੁਸੀਂ ਆਪਣੇ ਆਪ ਨੂੰ ਥੋੜਾ ਜਿਹਾ ਹਾਈਟ ਤੇ ਜਾ ਕੇ 4th ਫਲੋਰ ਤੇ ਜਾ ਕੇ ਕਿਸ ਤਰ੍ਹਾਂ ਫੀਲ ਕਰ ਰਹੇ ਹੋ ਐਂਡ ਦੈਨ 10th ਫਲੋਰ ਤੇ ਕਿਸ ਤਰ੍ਹਾਂ ਫੀਲ ਹੋ ਰਿਹਾ। ਸੋ ਉਹ ਜਿਹੜੇ ਪ੍ਰੋਸੈਸਸ ਹੈਗੇ ਨੇ ਉਹ ਯੂਜ਼ ਕੀਤੇ ਜਾ ਸਕਦੇ ਨੇ ਟੂ ਕਾਮ ਇਟ ਡਾਊਨ, ਠੀਕ ਹੈ ਨਾ, ਤਾਂ ਕਿ ਤੁਸੀਂ ਆਰਾਮ ਨਾਲ ਉਸ ਸਿਚੁਏਸ਼ਨ ਦੇ ਵਿੱਚ ਅਸੀਂ ਵਾਪਸ ਬੈਕ ਇਨ ਦਾ ਮੇਨ ਫੀਲਡ ਆ ਸਕੀਏ, ਰਾਈਟ, ਅਸੀਂ ਉਸ ਡਰ ਤੋਂ ਉੱਪਰ ਨਿਕਲ ਸਕੀਏ। ਇਸ ਤੋਂ ਇਲਾਵਾ ਹੋਰ ਆਈ ਥਿੰਕ ਮੈਡੀਟੇਸ਼ਨ ਐਂਡ ਆਈ ਥਿੰਕ ਤੁਸੀਂ ਮੈਨੂੰ ਕਿਹਾ ਸੀਗਾ ਕਿ ਯੂ ਵਾਂਟ ਮੀ ਟੂ ਟੱਚ ਅਪਨ ਮਾਈਂਡਫੁਲਨੈਸ। ਹਾਂਜੀ ਥੋੜਾ ਜਿਹਾ ਜੇ ਅਸੀਂ ਉਹਦੇ ਬਾਰੇ, ਕਿਉਂਕਿ ਆਈ ਨੋ ਮਾਈਂਡਫੁਲਨੈਸ ਵੀ ਆਪਣੇ ਆਪ ਵਿੱਚ ਪੂਰਾ ਟੌਪਿਕ ਹੈਗਾ ਐਂਡ ਆਈ ਗੈਸ ਅਸੀਂ ਵਨ ਡੇ ਵੀ ਵਿਲ ਟਾਕ ਅਬਾਊਟ ਮਾਈਂਡਫੁਲਨੈਸ, ਪੂਰਾ ਅਸੀਂ ਇੱਕ ਐਪੀਸੋਡ ਸਿਰਫ ਮਾਈਂਡਫੁਲਨੈਸ ਤੇ ਰੱਖਾਂਗੇ, ਪਰ ਅੱਜ ਅਸੀਂ ਥੋੜਾ ਜਿਹਾ ਉਹਨੂੰ ਟੱਚ ਬੇਸ ਕਰਾਂਗੇ ਤਾਂ ਕਿ ਸਾਨੂੰ ਆਈਡੀਆ ਲੱਗ ਜਾਏ ਕਿ ਅਸੀਂ ਆਪਣੇ ਮਾਈਂਡ ਨਾਲ ਕਿਸ ਤਰ੍ਹਾਂ। ਹਾਂਜੀ, ਮਾਈਂਡਫੁਲਨੈਸ ਐਕਚੁਅਲੀ ਮੇਰੇ ਸਾਹਮਣੇ ਇੱਕ basic human ability ਹੈਗੀ ਹੈ to be fully present and aware of where we are and what we are doing. ਠੀਕ ਹੈ ਜੀ, basically in a very simple definition. ਠੀਕ ਹੈ ਜੀ। ਐਕਚੁਅਲੀ ਮੈਂ ਫੋਲੋ ਕਰਦਾ ਇੱਕ ਹੈਗੇ ਨੇ ਸਾਈਕੋਲੋਜਿਸਟ ਜੋਨਾਥਨ ਕੈਬਟ-ਜ਼ਿਨ, ਓਕੇ ਜੀ, ਫਰੋਮ ਮੈਸੇਚੂਸੇਟਸ ਅਮਰੀਕਾ 'ਚ, ਤੇ ਉਹਨਾਂ ਨੇ ਐਕਚੁਅਲੀ ਕਾਫੀ ਕੁਝ ਲਿਖਿਆ ਮਾਈਂਡਫੁਲਨੈਸ ਦੇ ਉੱਪਰ। ਆਈ ਥਿੰਕ ਉਹਨਾਂ ਨੇ ਟ੍ਰੀਟਮੈਂਟ ਵੀ ਸ਼ੁਰੂ ਕੀਤਾ ਸੀਗਾ ਕ੍ਰੋਨਿਕ ਪੇਨ ਔਰ ਹੋਰ ਮੈਡੀਕਲ ਕੰਡੀਸ਼ਨਸ ਵਾਸਤੇ, ਤੇ ਇਨ ਦੀ ਹਸਪੀਟਲ ਇਟਸੈਲਫ ਦੇ ਸਟਾਰਟਡ, ਤੇ ਉਹ ਡਿਫਾਈਨ ਕਰਦੇ ਨੇ ਕਿ ਵਾਟ ਇਜ਼ ਮਾਈਂਡਫੁਲਨੈਸ is an awareness that arises through paying attention on purpose, in the present moment, non-judgmentally. So you're not going to judge the situation, but you're paying attention on purpose. And when you I think they also say that it is in the service of self-understanding and wisdom. This is what you're trying to understand with mindfulness. ਸੋ ਬੇਸਿਕਲੀ ਜਿਸ ਤਰ੍ਹਾਂ ਜਦ ਅਸੀਂ ਮਾਈਂਡਫੁਲਨੈਸ ਕਰਦੇ ਹਾਂ ਤਾਂ ਅਸੀਂ ਆਪਣੇ ਮਾਈਂਡ ਨੂੰ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਲੈ ਕੇ ਆਉਣਾ, ਯਾਨੀ ਕਿ ਇਸ ਮੂਮੈਂਟ ਦੇ ਵਿੱਚ ਇਸ ਬ੍ਰੈਥ ਦੇ ਨਾਲ, ਨਾ ਉਹਨੂੰ ਪਾਸਟ ਵਿੱਚ ਨਾ ਉਹਨੂੰ ਫਿਊਚਰ ਦੇ ਵਿੱਚ, ਪ੍ਰੈਜ਼ੈਂਟ ਦੇ ਵਿੱਚ, ਕਿ ਜਿੱਥੇ ਕਿ ਅਸੀਂ ਇੱਥੇ ਰੁਕ ਕੇ ਆਪਣੇ ਆਪ ਨੂੰ ਓਬਜ਼ਰਵ ਕਰ ਸਕੀਏ ਤੇ ਜਿਹੜੀ ਵੀ ਸਿਚੁਏਸ਼ਨਸ ਹੈਗੀਆਂ ਅਸੀਂ ਉਹਦੇ ਲਈ ਫੁੱਲੀ ਪ੍ਰੈਜ਼ੈਂਟ ਹੋ ਸਕੀਏ। ਸੋ ਮਾਈਂਡਫੁਲਨੈਸ ਹਰ ਇੱਕ ਕੰਡੀਸ਼ਨ 'ਚ ਹੈਲਪ ਕਰਦੀ ਹੈ, ਜੇ ਡਿਪਰੈਸ਼ਨ ਹੋ ਗਿਆ ਹੈ, ਪਰ ਆਈ ਥਿੰਕ ਐਂਗਜ਼ਾਇਟੀ ਦੀ ਅਗਰ ਅਸੀਂ ਗੱਲ ਕਰ ਰਹੇ ਹਾਂ, ਆਈ ਫੀਲ ਕਿ ਮਾਈਂਡਫੁਲਨੈਸ ਦੇ ਨਾਲ ਯੂ ਕ੍ਰੀਏਟ ਅ ਸਪੇਸ ਬਿਟਵੀਨ yourself and what you are experiencing. ਤੁਹਾਡੇ ਥਾਟਸ ਐਂਡ ਫੀਲਿੰਗਸ, and your anxiety can soften by creating
a space between yourself and the feelings of anxiety. that's awesome. So मैं थोड़ा ਜਿਹਾ ਇੱਥੇ ਇੱਕ ਮਿੰਟ ਲੈ ਕੇ ਇਹਨੂੰ ਸਮਝਾਵਾਂਗੀ ਕਿ ਜਦੋਂ ਅਸੀਂ ਮਾਈਂਡਫੁਲਨੈਸ ਨੂੰ ਪ੍ਰੈਕਟਿਸ ਕਰਦੇ ਹਾਂ ਜਾਂ ਅਸੀਂ ਇੱਥੇ ਰੁਕ ਗਏ ਤਾਂ ਅਸੀਂ ਇਸ ਚੀਜ਼ ਨੂੰ ਅੰਡਰਸਟੈਂਡ ਕਰ ਸਕਦੇ ਹਾਂ ਕਿ ਮੇਰੇ ਤੇ ਮੇਰੇ ਵਿਚਾਰਾਂ ਦੇ ਵਿੱਚ, ਮੇਰੇ ਤੇ ਮੇਰੀ ਫੀਲਿੰਗਸ ਦੇ ਵਿੱਚ, ਇਹਦੇ ਵਿੱਚ ਸਪੇਸ ਹੈ ਕਿ ਮੈਂ ਆਪਣੀਆਂ ਥਾਟਸ ਨਹੀਂ ਆ ਜਾਂ ਮੈਂ ਆਪਣੀਆਂ ਫੀਲਿੰਗਸ ਨਹੀਂ ਆ. ਦਿਸ ਇਜ਼ ਮੀ, this is what I'm thinking, this is what I'm feeling. So ਉਹ ਜਿਹੜੀ space create ਹੋ ਜਾਏਗੀ, ਉਹਦੇ ਨਾਲ ਅਸੀਂ as a observer ਅਸੀਂ ਦੂਰੋਂ ਦੇਖ ਸਕਦੇ ਹਾਂ ਕਿ ਮੈਂ ਸੋਚ ਕੀ ਰਹੀ ਹਾਂ, ਮੈਂ feel ਕੀ ਕਰ ਰਹੀ ਹਾਂ, ਤੇ ਉਹ ਜਿਹੜੀ space ਹੈਗੀ ਉਹ ਸਾਨੂੰ help ਕਰ ਸਕਦੀ ਹੈ ਆਪਣੀ reduce ਕਰਨਾ, ਸਾਡੀ ਜੋ ਚਿੰਤਾ ਜਾਂ ਸਾਡੀ ਜੋ anxiety ਹੈ ਉਹਨੂੰ ਸਮਝਣ ਦੇ ਵਿੱਚ ਤੇ ਉਹਨੂੰ reduce ਕਰਨ ਦੇ ਵਿੱਚ ਕਿ ਵਾਕਈ ਮੇਰੀ ਸੋਚ ਸੱਚ ਹੈ ਕਿ ਮੇਰੀ ਸੋਚ ਹੀ ਹੈ. just because ਅਸੀਂ ਕੁਝ ਸੋਚ ਰਹੇ ਹਾਂ ਜ਼ਰੂਰੀ ਨਹੀਂ ਕਿ ਉਹ ਸੱਚ ਹੈ. That's right. So I think further they लिख देने कि if you get used to low rumble meaning थोड़ी सी जिਵੇਂ हलचल, of stress always being there, it can gradually grow, that stress can grow, creating stress habit. ਉਹਦੀ ਆਦਤ ਬਣ ਜਾਂਦੀ ਹੈ stress ਦੀ, ਠੀਕ ਹੈ, and which is detrimental to our health and well-being. By having, I think there are hormones are produced, cortisol level vadda actually, when you have in stress, so which is not good for our body and well-being. So I think by reacting with unawareness and responding with the mindfulness techniques, you can reduce that low rumble, ਜਿਹੜੀ ਹਲਚਲ ਹੈਗੀ ਆ ਉਹਨੂੰ ਤੁਸੀਂ reduce ਕਰ ਸਕਦੇ ਹੋ, thereby reducing the stress in your life. So that's how the mindfulness works. ਯਾਨੀ ਕਿ ਸਾਡੇ ਜਿਹੜੇ ਵਿਚਾਰਾਂ ਦੇ ਨਾਲ ਜੋ ਹਲਚਲ ਆ ਜਾਂਦਾ ਸਾਡੇ ਜੀਵਨ ਦੇ ਵਿੱਚ, ਅਸੀਂ ਜਾਂ ਤਾਂ ਦੋ ਹੀ ਤਰੀਕੇ ਹੈਗੇ, ਜਾਂ ਤਾਂ ਅਸੀਂ ਉਹਨੂੰ ਰਿਐਕਟ ਕਰ ਸਕਦੇ ਹਾਂ ਕਿ ਉਸ ਵੇਲੇ ਕਿ ਅਸੀਂ ਉਹਦੇ ਨਾਲ ਬਹੁਤ ਜ਼ਿਆਦਾ ਸਟ੍ਰੈਸ ਹੋ ਗਏ, ਤੇ ਸਟ੍ਰੈਸ ਹੋਵਾਂਗੇ ਤਾਂ ਡੈਫੀਨਿਟਲੀ ਸਟ੍ਰੈਸ ਹਾਰਮੋਨ ਵੀ ਰਿਲੀਜ਼ ਹੋਣਗੇ, ਤੇ ਜਾਂ ਅਸੀਂ ਪੂਰੀ ਅਵੇਅਰਨੈਸ ਦੇ ਨਾਲ ਆਪਣੀ ਵਿਜ਼ਡਮ ਦੇ ਨਾਲ ਉਸ ਸਿਚੁਏਸ਼ਨ ਨੂੰ ਦੇਖ ਸਕਦੇ ਹਾਂ, ਮਾਈਂਡਫੁਲੀ ਉਹਨੂੰ ਕਹਿ ਲਓ ਕਿ ਅਬਜ਼ਰਵ ਕਰ ਸਕਦੇ ਹਾਂ ਕਿ ਹੋ ਕੀ ਰਿਹਾ ਹੈ ਐਗਜ਼ੈਕਟਲੀ, ਤੇ ਇਸ ਤਰ੍ਹਾਂ ਅਸੀਂ ਉਸ ਹਲਚਲ ਨੂੰ ਬੈਟਰ ਮੈਨੇਜ ਕਰ ਸਕਦੇ ਹਾਂ ਆਪਣੀ. ਸੋ ਅਸੀਂ ਰੈਦਰ ਦੈਨ ਰਿਐਕਟਿੰਗ ਅਸੀਂ ਉਹਨੂੰ ਰਿਸਪੌਂਡ ਕਰ ਸਕਦੇ ਹਾਂ, ਰਾਈਟ, ਬਿਕਾਜ਼ ਸਾਡੇ ਕੋਲ ਸਾਰਿਆਂ ਕੋਲ ਉਹ ਅਬਿਲਿਟੀ ਹੈਗੀ ਹੈ ਰਿਸਪੌਂਡ ਕਰਨ ਦੀ, ਪ੍ਰੋਵਾਈਡਡ ਅਸੀਂ ਉਹਨੂੰ ਪ੍ਰੈਕਟਿਸ ਕਰੀਏ. ਪਰ ਜੈਸੇ ਆਈ ਥਿੰਕ ਉਹਨੂੰ ਜ਼ਿਆਦਾ ਆਪਣੀ ਲਾਈਫ ਦੇ ਵਿੱਚ ਡੇਲੀ, ਤੇ ਆਈ ਥਿੰਕ ਡਿਫਰੈਂਟ ਟੈਕਨੀਕਸ ਹੈਗੇ, ਜਿਵੇਂ ਮੈਡੀਟੇਸ਼ਨ ਤੁਸੀਂ ਮੈਂਸ਼ਨ ਕੀਤਾ, ਆਈ ਥਿੰਕ ਦੈਟਸ ਦ ਕਾਮਨੈਸਟ ਵੇ. I think body scan, like when you're doing the meditation, imagining about your own body ki kithe zyada stress hai, kithe tension zyada hai, so they work on different techniques. And I think tusi jive kya ki that in itself is a topic, maybe we'll actually spend maybe an hour on that. yes. Yeah, ਬਿਲਕੁਲ. So definitely ਅਸੀਂ ਇਸ ਦੇ ਬਾਰੇ ਹੋਰ ਗੱਲ ਕਰਾਂਗੇ, ਕਿਉਂਕਿ ਅਸੀਂ I guess we have a lot of gifts within our system ਜਿਨ੍ਹਾਂ ਨੂੰ ਅਸੀਂ ਹੋਰ ਐਕਸਪਲੋਰ ਕਰਕੇ ਮੇਬੀ ਘੱਟ ਦਵਾਈਆਂ ਦੇ ਨਾਲ ਜਾਂ ਬਿਨਾਂ ਦਵਾਈਆਂ ਤੋਂ ਅਸੀਂ ਆਪਣੇ ਆਪ ਨੂੰ ਹੀਲ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ, ਐਂਡ ਹੀਲ ਕਰ ਸਕਦੇ ਹਾਂ as long as we are willing to invest that time, ਉਹ ਟਾਈਮ ਅਸੀਂ ਆਪਣੇ ਆਪ 'ਚ ਇਨਵੈਸਟ ਕਰ ਸਕੀਏ. I guess so last point is, can the anxiety disorder be prevented? ਕਈ ਪੇਸ਼ੈਂਟ ਪੁੱਛਦੇ ਨੇ actually, I don't, ਮੇਰੇ ਹਿਸਾਬ ਨਾਲ ਤੇ anxiety prevent ਨਹੀਂ ਕਰ ਸਕਦੇ, but I think we can minimize, ਕਿਉਂਕਿ part of it is actually helpful for us, exactly, right? ਕਿਉਂਕਿ anxiety ਬਿਲਕੁਲ ਐਸਾ ਨਹੀਂ ਹੈਗਾ ਕਿ ਮਾੜੀ ਚੀਜ਼ ਹੀ ਹੈ, ਸਾਨੂੰ ਕੁਝ ਚਾਹੀਦੀ ਵੀ ਹੈ ਤਾਂ ਹੀ ਅਸੀਂ ਉਦਮ ਵੀ ਕਰਾਂਗੇ, ਰਾਈਟ? That's right, exactly. ਹਾਂਜੀ, but we can minimize, ਜਿਵੇਂ ਕਈ ਵਾਰੀ ਮੈਡੀਕੇਸ਼ਨ ਲੈਂਦੀ over the counter ਮੈਡੀਕੇਸ਼ਨ ਹੋ ਗਈਆਂ ਜਾਂ herbal remedies ਹੋ ਗਈਆਂ, some of them actually can have anxiety as a side effect. Okay. So one has to be aware of that. Limit your caffeine intake. Okay. Like too much of coffee, tea, Coca-Colas and chocolates. They actually all caffeine containing, and caffeine can be a stimulant, and I think it can trigger the anxiety. Oh, okay. So one should minimize that. I think leading a healthy lifestyle, including exercise regularly, eat healthy and a balanced diet, I think that's most important. And agar symptom ho to seek help early actually. ठीक है. So I guess last ਜਿਹੜੇ 2-3 points ਨੇ ਕਿ ਜੇ ਕੋਈ ਵੀ ਤੁਹਾਨੂੰ symptoms ਲੱਗ ਰਹੇ ਨੇ, please ਉਹਦੇ ਲਈ
ਜ਼ਿਆਦਾ ਵੇਟ ਨਾ ਕਰੋ, ਜੋ ਵੀ ਤੁਹਾਨੂੰ ਮਦਦ ਦੀ ਲੋੜ ਹੈ ਉਹਦੇ ਲਈ ਜ਼ਰੂਰ ਜਾਓ। ਤੇ ਦੂਸਰਾ ਜਿਹੜੀ ਕੈਫੀਨ ਹੈਗੀ ਹੈ ਇਹ ਕਾਫੀ ਸਟਿਮੂਲੈਂਟ ਹੋ ਸਕਦੇ ਹੈ ਐਂਕਸ਼ੀਅਸਨੈਸ ਲਈ ਜਾਂ ਚਿੰਤਾਜਨਕ ਜਿਹੜੀ ਮਨ ਦੇ ਹਾਲਾਤ ਲਈ। ਤੇ ਉਹਦੇ ਲਈ ਜਿੰਨਾ ਵੀ ਅਵੋਇਡ ਹੋ ਸਕਦਾ ਹੈ, ਚਾਹ, ਕੌਫੀ, ਕੋਕਾ ਕੋਲਾ, ਚੌਕਲੇਟਸ, ਜਿਨ੍ਹਾਂ ਨੂੰ ਜੇ ਆਪਾਂ ਅਵੋਇਡ ਕਰ ਸਕਦੇ ਹਾਂ ਤਾਂ ਕਰੀਏ। ਤੇ ਆਈ ਥਿੰਕ ਕਈ ਜਿਹੜੀਆਂ ਦਵਾਈਆਂ ਹੈਗੀਆਂ ਉਹਨਾਂ ਦਾ ਵੀ ਜਿਹੜਾ ਸਾਈਡ ਇਫੈਕਟ ਹੋ ਸਕਦਾ ਹੈ ਐਂਜ਼ਾਈਟੀ ਤੇ, ਜੇ ਅਸੀਂ ਕੋਈ ਦਵਾਈ ਲੈ ਰਹੇ ਇਵਨ ਹਰਬਲ ਮੈਡੀਸਿਨਸ ਦੇ ਵਿੱਚ ਵੀ ਕਈ ਵਾਰੀ ਹੋ ਸਕਦਾ, ਤਾਂ ਅਸੀਂ ਉਸ ਚੀਜ਼ ਨੂੰ ਅਵੇਅਰ ਹੋਈਏ ਕਿ ਇਹਦਾ ਇਹ ਸਾਈਡ ਇਫੈਕਟ ਹੋ ਸਕਦਾ ਹੈ, ਤਾਂ ਕਿ ਅਸੀਂ ਉਸ ਹਿਸਾਬ ਨਾਲ ਬੈਟਰ ਪ੍ਰਿਪੇਅਰ ਰਹੀਏ ਬਿਫੋਰ ਵੀ ਟੇਕ ਐਨੀ ਮੈਡੀਕੇਸ਼ਨ। Anything other No, I think that's and hopefully I think if somebody can seek help early, they can prevent unnecessary suffering. ਹਾਂਜੀ, ਬਿਲਕੁਲ ਬਿਲਕੁਲ, ਜੇ ਅਸੀਂ ਜਿੰਨੀ ਜਲਦੀ ਅਸੀਂ ਹੈਲਪ ਲਾਂਗੇ ਓਨਾ ਹੀ ਅਸੀਂ ਸਫਰਿੰਗ ਨੂੰ ਵੀ ਅਵੋਇਡ ਕਰ ਸਕਦੇ ਹਾਂ। ਤੇ ਆਈ ਥਿੰਕ ਡਾਕਟਰ ਸਾਹਿਬ ਥੈਂਕ ਯੂ ਸੋ ਮਚ, ਤੁਸੀਂ ਇੰਨਾ ਜ਼ਿਆਦਾ ਇਸ ਟੌਪਿਕ ਬਾਰੇ ਗੱਲ ਕਰਕੇ ਸਾਡੀ ਨੌਲੇਜ ਤੇ ਅਵੇਅਰਨੈਸ ਨੂੰ ਵਧਾਇਆ ਐਂਡ ਪੂਰੀ ਉਮੀਦ ਕਰਦੇ ਹਾਂ ਕਿ ਸਾਡਾ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈਗਾ ਤੁਹਾਨੂੰ ਫਾਇਦੇਮੰਦ ਲੱਗੇਗਾ, ਤੁਹਾਨੂੰ ਕੁਛ ਨਾ ਕੁਛ ਇਹਦੇ 'ਚੋਂ ਨੌਲੇਜ ਮਿਲੇਗੀ। ਐਂਡ ਇੱਕ ਵਾਰੀ ਫੇਰ ਸਾਡੀ ਇੱਕੋ ਹੀ ਬੇਨਤੀ ਹੈਗੀ ਕਿ ਜੇ ਤੁਹਾਨੂੰ ਇਹ ਪ੍ਰੋਗਰਾਮ ਅੱਛਾ ਲੱਗ ਰਿਹਾ ਜਾਂ ਤੁਹਾਨੂੰ ਲੱਗ ਰਿਹਾ ਕਿ ਇਹ ਨੌਲੇਜ ਜਾਂ ਇਹ ਇਨਫੋਰਮੇਸ਼ਨ ਫਾਇਦੇਮੰਦ ਹੈ ਤੁਹਾਨੂੰ ਜਾਂ ਹੋਰਾਂ ਨੂੰ ਹੋ ਸਕਦੀ ਹੈ, ਤਾਂ ਪਲੀਜ਼ ਸਾਡੀ ਇੱਕੋ ਹੀ ਰਿਕੁਐਸਟ ਹੈ ਕਿ ਸ਼ੇਅਰ ਕਰੋ, ਕਿਉਂਕਿ ਨੌਲੇਜ ਨੂੰ ਆਪਾਂ ਜਿੰਨਾ ਸ਼ੇਅਰ ਕਰਾਂਗੇ ਉਨਾ ਹੀ ਸਾਰਿਆਂ ਨੂੰ ਬੈਨੀਫਿਟ ਮਿਲ ਸਕਦਾ ਹੈ। ਸੋ ਇਸੇ ਉਮੀਦ ਦੇ ਨਾਲ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਇਸ ਪ੍ਰੋਗਰਾਮ ਨੂੰ ਦੇਖਣ ਲਈ ਤੇ ਸਾਨੂੰ opportunity ਦੇਣ ਲਈ, ਤੁਹਾਡੇ ਨਾਲ ਸ਼ੇਅਰ ਕਰਨ ਲਈ। ਥੈਂਕ ਯੂ ਡਾਕਟਰ ਸਾਹਿਬ, ਇਟਸ ਅ ਪਲੇਜ਼ਰ। ਥੈਂਕ ਯੂ ਸੋ ਮਚ ਸਾਰਿਆਂ ਨੂੰ। ਟੇਕ ਕੇਅਰ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ।